ਸੁਖਵਿੰਦਰ ਅੰਮ੍ਰਿਤ ਦੀ ਪੁਸਤਕ ਹੈ ਹਜ਼ਾਰ ਰੰਗਾਂ ਦੀ ਲਾਟ ਤੜਪਦਾ ਹੈ ਮੇਰਾ ਹਰ ਜ਼ਰਰਾ ਸਿਤਾਰਾ ਹੋਣ ਨੂੰ ਤੂੰ ਮੇਰੀ ਮਿੱਟੀ ਤੇ ਜੱਤ ਤੋਂ ਲਿਖਿਆ ਹੈ ਕਹਿ ਕਸ਼ਾ ਪਹਿਲੀ ਗਜ਼ਲ ਹੈ ਹੋਈ ਦਸਤਕ ਮੈਂ ਦਰ ਖੋਲੇ ਮੇਰੇ ਸਾਹਮਣੇ ਖੜਾ ਸੀ ਤੂੰ ਜੂਫੇਰੀ ਰਾਤ ਸੀ ਸੰਗਣੀ ਤੇ ਕੱਲਾ ਜਾਗ ਰਹਾ ਸੀ ਤੂੰ ਮੈਂ ਤੇਰੇ ਰੂਬਰੂ ਸੀ ਇੱਕ ਸੁੰਨੀ ਸ਼ਾਖ ਦੇ ਵਾਂਗੂੰ ਤੇ ਆਪਣੇ ਸਾਵਿਆਂ ਪੱਤਿਆਂ 'ਚ ਮੈਨੂੰ ਟੱਕ ਲਿਆ ਸੀ ਤੂੰ ਬੜਾ ਚਿਰ ਲੈਰ ਵਾਂਗੂੰ ਸਿਰ ਤੇ ਪੈਰਾਂ ਤੀਕ ਮੈਂ ਤੜਪੀ ਸਮੁੰਦਰ ਵਾਂਗ ਫਿਰ ਅਗੋਸ਼ ਦੇ ਵਿੱਚ ਲੈ ਲਿਆ ਸੀ ਤੂੰ ਮੈਂ ਲੰਮੀ ਔੜ ਦੀ ਮਾਰੀ ਤੇ ਹਾਈ ਧਰਤ ਸੀ ਕੋਈ ਤੇ ਛਮ ਛਮ ਵਸਣ ਨੂੰ ਬੇਬਲ ਜਿਮੀ ਕੋਈ ਮਿਗਲਾ ਸੀ ਤੂੰ ਮੁਹੱਬਤ ਦੀ ਖੁਮਾਰੀ ਬਣ ਫਿਜ਼ਾ ਵਿੱਚ ਫੈਲ ਗਈ ਸਾ ਮੈਂ ਕਿ ਮੇਰੀ ਆਤਮਾ ਵਿੱਚ ਕਤਰਾ ਕਤਰਾ ਘੁਲ ਰਿਹਾ ਸੀ ਤੂੰ ਨਜ਼ਰ ਦੀ ਹੱਦ ਤੱਕ ਫੈਲਿਆ ਹੋਇਆ ਕੋਈ ਸਹਰਾ ਤੇ ਵਿੱਚ ਬੂਟਾ ਸਰੂ ਦਾ ਸੋਹਣਾ ਲਹਿਰਾ ਰਿਹਾ ਸੀ ਤੂੰ ਉਹਨਾਂ ਪੱਥਰੀਲੀਆਂ ਅੱਖੀਆਂ ਚ ਕਿੰਜ ਉਹ ਜਲ ਉਮੜ ਆਇਆ ਉਹ ਕੈਸਾ ਗੀਤ ਸੀ ਜੋ ਬੁੱਤ ਕਦੇ ਵਿਚ ਗਾਰੇ ਹਾ ਸੀ ਤੂੰ ਤੇਰੀ ਛੋ ਨਾਲ ਬਣ ਗਈ ਮੈਂ ਕੋਈ ਮੂਰਤ ਮੁਹੱਬਤ ਦੀ ਤੇ ਬਣਦੀ ਵੀ ਕਿਵੇਂ ਨਾ ਜਦ ਮੁਹੱਬਤ ਦਾ ਖੁਦਾ ਸੀ ਤੂੰ ਉਹ ਮੱਕੇ ਤੋਂ ਪਰੇ ਤੇ ਸਰਦੀ ਹੱਦ ਤੋਂ ਬਾਹਰ ਕੀ ਉਸ ਤੀਰਤ ਦਾ ਨਾਂ ਹੈ ਜਿੱਥੇ ਮੈਨੂੰ ਲੈ ਗਿਆ ਸੀ ਤੂੰ ਤਨਮਨ ਦੂਸਰੀ ਗਜ਼ ਉਹਨਾਂ ਦੀ ਬਹਿਸ ਨਾ ਮੁੱਕੀ ਮੈਂ ਆਪਣੀ ਗੱਲ ਮੁਕਾ ਦਿੱਤੀ ਹਨੇਰੇ ਦੇ ਸਫੇਤੇ ਚੰਨ ਦੀ ਮੂਰਤ ਬਣਾ ਦਿੱਤੀ ਹਨੇਰੇ ਦੀ ਹਕੂਮਤ ਸੀ ਤੇ ਦਿੱਲੀ ਦਾ ਚੌਰਾਹਾ ਸੀ ਨੇਰੇ ਦੀ ਹਕੂਮਤ ਸੀ ਤੇ ਦਿੱਲੀ ਦਾ ਚੌਰਾਹਾ ਸੀ ਉਹਨੇ ਸਿਰਵਾਰ ਕੇ ਆਪਣਾ ਸਦੀਵੀ ਲੋਹ ਜਗਾ ਦਿੱਤੀ ਉਹ ਲੈ ਕੇ ਆ ਰੀਆਂ ਤੇ ਕੋਹਾੜੀਆਂ ਜੰਗਲ ਚ ਜਦ ਪਹੁੰਚੇ ਤਾਂ ਰੁੱਖਾਂ ਨੇ ਉਹਨਾਂ ਦੇ ਵਾਸਤੇ ਵੀ ਛਾਂ ਵਿਛਾ ਦਿੱਤੀ ਮੇਰੇ ਅਹਿਸਾਸ ਦੀ ਅਗਨੀ ਤੋਂ ਜਦ ਬੇਪੀਤ ਹੋ ਉਠੇ ਉਹਨਾਂ ਨੇ ਵਰਕ ਤੇ ਉਕਰੀ ਮੇਰੀ ਕਵਿਤਾ ਜਲਾ ਦਿੱਤੀ ਸੁਖਾਵੇਂ ਰਸਤਿਆਂ ਤੇ ਤੋਰ ਮੇਰੀ ਬਹੁਤ ਧੀਮੀ ਸੀ ਸੁਖਾਵੇਂ ਰਸਤਿਆਂ ਤੇ ਤੋਰ ਮੇਰੀ ਬਹੁਤ ਧੀਮੀ ਸੀ ਪਲਾ ਕੀਤਾ ਤੁਸੀਂ ਜੋ ਅਗਨ ਰਾਹਾਂ ਵਿੱਚ ਵਿਛਾ ਦਿੱਤੀ ਉਹ ਆਖਰ ਪਿਗ ਲਿਆ ਤੇ ਬਣ ਗਿਆ ਦਰਿਆ ਮੁਹੱਬਤ ਦਾ ਮੈਂ ਸੀ ਅੱਗ ਉਸ ਪਰਬਤ ਦੇ سینੇ ਵਿੱਚ ਲਗਾ ਦਿੱਤੀ ਖੁਦਾ ਦਾ ਗੀਤ ਸੀ ਉਹਨੇ ਹਰਫ਼ਾਂ ਵਿੱਚ ਉਤਰਨਾ ਸੀ ਮੈਂ ਕੋਰੇ ਵਰਕ ਵਾਂਗੂ ਜ਼ਿੰਦਗੀ ਆਪਣੀ ਵਿਛਾ ਦਿੱਤੀ ਮੇਰੇ ਪੱਲੇ 'ਚ ਪੈ ਗਏ ਤਾਰਿਆਂ ਦੇ ਫੁੱਲ ਕਿਰ-ਕਿਰ ਕੇ ਕਿਸੇ ਨੇ ਰਾਤ ਦੇ ਰੁੱਖ ਦੀ ਕੋਈ ਕਾਣੀ ਹਲਾ ਦਿੱਤੀ ਮੈਂ ਉਹਦੇ ਚਰਨ ਛੂਕੇ ਆਪਣੀ ਚੁੰਨੀ ਫੈਲਾ ਦਿੱਤੀ ਮੈਂ ਉਹਦੇ ਚਰਨ ਛੂਕੇ ਆਪਣੀ ਚੁੰਨੀ ਫੈਲਾ ਦਿੱਤੀ ਤੇਰੀ ਮਿੱਟੀ ਚੋਂ ਮੈਂ ਕਿਣ ਫੁੱਲ ਉਹਨੇ ਮੈਨੂੰ ਦੁਆ ਦਿੱਤੀ ਤੇਰੀ ਮਿੱਟੀ ਚੋਂ ਮੈਂ ਕਿਣ ਫੁੱਲ ਉਹਨੇ ਮੈਨੂੰ ਦੁਆ ਦਿੱਤੀ ਦਨਵਾ ਤੀਸਰੀ ਗਜ਼ਲ ਤੂੰ ਮੇਰੀ ਛਾਂ ਚ ਬਹਿ ਕੇ ਆਖਿਆ ਸੀ ਇਸ ਤਰ੍ਹਾਂ ਇੱਕ ਦਿਨ ਮੈਂ ਤੇਰੇ ਪੱਤੇ ਪੱਤੇ ਦਾ ਉਤਾਰੂੰ ਕਰਜ਼ ਮਾਂ ਇੱਕ ਦਿਨ ਉਹ ਮੇਰੀ ਰਤ ਦੇ ਜਾਏ ਜਦੋਂ ਖੁਦ ਖਿੜਨ ਤੇ ਆਏ ਤਾਂ ਮੈਨੂੰ ਦੇ ਗਏ ਸੋਗਾਤ ਵਿੱਚ ਬੈਸਖੀਆਂ ਇੱਕ ਦਿਨ ਜਦੋਂ ਮਨ ਦੇ ਖਲਾ ਦਾ ਹੋਰ ਕੋਈ ਚਾਰਾ ਨਾ ਹੋ ਸਕੇ ਆ ਮੈਂ ਆਪਣੇ ਹੀ ਪਤੇ ਤੇ ਆਪ ਲਿਖੀਆਂ ਚਿੱਠੀਆਂ ਇੱਕ ਦਿਨ ਨਾ ਲੋਰੀ ਮੁੱਲ ਮੰਗਦੀ ਹੈ ਨਾ ਮਮਤਾ ਕਰਜ਼ ਹੁੰਦੀ ਹੈ ਨਾ ਲੋਰੀ ਮੁੱਲ ਮੰਗਦੀ ਹੈ ਨਾ ਮਮਤਾ ਕਰਜ਼ ਹੁੰਦੀ ਹੈ ਸਮਝ ਜਾਣਗੀ ਧੀ ਜਦ ਬਣੇਗੀ ਖੁਦ ਉਮਾ ਇੱਕ ਦਿਨ mohabbat ਪਕੜ ਕੇ ਨਾ ਰਖ ਸકી ਜਦ ਉਸ ਦੀ ਵੀਣੀ ਨੂੰ ਤਾਂ ਉਹਨੇ ਪੈਨ ਲਈਆਂ ਬਾਹਾਂ ਚ ਰੱਤੀਆਂ ਚੂੜੀਆਂ ਇੱਕ ਦਿਨ ਇਹ ਵਿਰਸਾ ਕਿਸ ਨੂੰ ਕਹਿੰਦੇ ਨੇ ਤੇ तहज़ीब ਕੀ ਹੁੰਦੀ ਅਜਾਇਬ ਘਰ ਚ ਚਰਚਾ ਕਰਦੀਆਂ ਸੀ ਚੁੰਨੀਆਂ ਇੱਕ ਦਿਨ ਇਨ ਸੁੱਤਿਆਂ ਮਲਾਹਾਂ ਨੂੰ ਉਦੋਂ ਹੀ ਜਾਗਾਉਣੀ ਹੈ ਜਦੋਂ ਵੱਜੀਆਂ ਚਕਟਾਨਾਂ ਵਿੱਚ ਜਾ ਕੇ ਕਿਸ਼ਤੀਆਂ ਇੱਕ ਦਿਨ ਸ਼ਗੂਫੇ ਸਾਹਮਲੇ ਸਾਰੇ ਤੂੰ ਯਾਦਾਂ ਦੀ ਕਿਤਾਬੰਦਰ ਕਿ ਆਖਰ ਜ਼ਿੰਦਗੀ ਵਿੱਚ ਆਉਣੀਆਂ ਨੇ ਪੱਤ ਝੜਾਂ ਇੱਕ ਦਿਨ ਜਾਂ ਮੁਨਕਰ ਹੋ ਗਈ ਮੈਥੋਂ ਮੇਰੇ ਪਾਲੇ ਹੋਏ ਬੂਟੇ ਮੈਂ ਆਪਣੇ ਪਾਣੀਆਂ ਵਿੱਚ ਪਾਲ ਲਈਆਂ ਮੱਛਲੀਆਂ ਇੱਕ ਦਿਨ ਧੰਨਵਾਦ ਚੌਥੀ ਗਜ਼ਲ ਕਦੇ 부ਝਦੀ ਜਾਂਦੀ ਉਮੀਦ ਹਾਂ ਕਦੇ ਜਗਮਗਾਉਂਦਾ ਯਕੀਨ ਹਾਂ ਕਦੇ 부ਝਦੀ ਜਾਂਦੀ ਉਮੀਦ ਹਾਂ ਕਦੇ ਜਗਮਗਾਉਂਦਾ ਯਕੀਨ ਹਾਂ ਤੂੰ ਗੁਲਾਬ ਸੀ ਜਿੱਥੇ ਬੀਜਣੀ ਮੈਂ ਉਹੀ ਉਦਾਸ ਜ਼ਮੀਨ ਹਾਂ ਮੈਨੂੰ ਪਾਲਣਾ ਮਹਿਸੂਸ ਕਰ ਮੇਰਾ ਸੇਕ ਸੈ ਮੇਰਾ ਦਰਦ ਜਰ ਤੇਰੇ ਐਨ ਦਿਲ ਵਿੱਚ ਧੜਕਦੀ ਕੋਈ ਰਗ ਮੈਂ ਬਹੁਤ ਮਹੀਨ ਹਾਂ ਉਹੀ ਜ਼ਿੰਦਗੀ ਦੀ ਨਾਰਾਜ਼ਗੀ ਉਹੀ ਵਕਤ ਦੀ ਬੇਲਿਹਾਜ਼ਗੀ ਉਹੀ ਦਰਦ ਮੁਡ ਕਦੀਮ ਦਾ પર નઝમ તાઝા તરિન હા ਹੁਣ ਹੋਰ ਬਹਿਸ ਫਜ਼ੂਲ ਹੈ ਇਸ ਚੰਨ ਨੂੰ ਦਾਗ ਕਬੂਲ ਹੈ ਕਿ ਮੈਂ ਸ਼ੀਸ਼ਿਆ ਤੂੰ ਕੀ ਪੁੱਛਣਾ ਜੇ ਤੇਰੀ ਨਜ਼ਰ ਚ ਹੁਸਨ ਹਾਂ ਮੈਂ ਪਿਗਲ ਰਹੀ ਤੇਰੇ ਪਿਆਰ ਵਿੱਚ ਅਤੇ ਢਲ ਰਹੀ ਇਜ਼ਹਾਰ ਵਿੱਚ ਉਹ ਹਨੇਰ ਵਿੱਚ ਮੈਨੂੰ ਢੂੰਡਦੇ ਤੇ ਮੇਰੋਸ਼ ਨਾ ਇੱਥੇ ਲੀਨ ਹਾਂ ਕੋਈ ਦਰਦ ਪੈਰਾਂ ਚ ਵਿੱਚ ਗਿਆ ਕੋਈ ਜ਼ਖਮ ਸੀਨੇ ਨੂੰ ਲੱਗ ਗਿਆ ਇੱਕ ਹਾਦਸੇ ਨੇ ਇਹ ਦੱਸਿਆ ਮੈਂ ਅਜੇ ਵੀ ਦਿਲ ਦੀ ਹਸੀਨ ਹਾਂ ਮੈਨੂੰ ਹਰ ਤਰ੍ਹਾਂ ਹੀ ਅਜ਼ੀਜ਼ ਹੈ ਮੈਨੂੰ ਹਰ ਤਰ੍ਹਾਂ ਹੀ ਅਜ਼ੀਜ਼ ਹੈ ਇਹ ਜੋ ਖਾਰਾ ਸਾਗਰ ਇਸ਼ਕ ਦਾ ਕਦੇ ਮੱਛਲ ਦੀ ਹੋਈ ਲਹਿਰਾਂ ਕਦੇ ਤੜਪਦੀ ਹੋਈ ਮੀਨਾਂ ਕਦੇ ਮੱਛਲ ਦੀ ਹੋਈ ਲਹਿਰਾਂ ਕਦੇ ਤੜਪਦੀ ਹੋਈ ਮੀਨਾਂ ਧੰਨਵਾਦ ਪੰਨੀਮੀ ਗਜ਼ਲ ਹੈ ਬੜਾ ਮੈਂ ਸੰਭਿਆ ਉਸ ਨੂੰ ਉਹ ਇੱਕ ਦਿਨ ਟੁੱਟ ਗਿਆ ਆਖਰ ਬੜਾ ਮੈਂ ਸੰਭਿਆ ਉਸ ਨੂੰ ਉਹ ਇੱਕ ਦਿਨ ਟੁੱਟ ਗਿਆ ਆਖਰ ਕੋਈ ਪੱਤਾ ਕਿਸੇ ਟਾਣੀ ਤੇ ਕਦ ਤੱਕ ਠਹਿਰਦਾ ਆਖਰ ਮੈਂ ਮਮਤਾ ਦੀ ਭਰੀ ਹੋਈ ਉਹ ਖਾਲੀ ਫਲਸਫਾ ਕੋਈ ਮੈਂ ਮਮਤਾ ਦੀ ਭਰੀ ਹੋਈ ਉਹ ਖਾਲੀ ਫਲਸਫਾ ਕੋਈ ਮੇਰੀ ਵਹਿਗੀ ਨੂੰ ਕਦ ਤੱਕ ਮੋਢਿਆਂ ਤੇ ਚੁੱਕਦਾ ਆਖਰ ਉਹ ਕੁਲੀ ਲਗਰ ਹੈ ਹਾਲੇ ਡੰਗੋਰੀ ਕਿਉਂ ਬਣੀ ਮੇਰੀ કરી ਕਿਉਂ 헤ਜ ਪਤ ਛੜਦਾ ਕੋਈ ਪੱਤਾ ਹਰਾ ਆਖਰ ਮੇਉਦੀ ਜੜ ਨੂੰ ਆਪਣੇ ਖੂਨ ਸੰਗ ਲਬਰੀਜ਼ ਰੱਖਾਂਗੀ ਮਸਾਂ ਫੁੱਲਾਂ ਤੇ ਆਇਆ ਹੈ ਉਹ ਮੇਰਾ ਲਾਡਲਾ ਆਖਰ ਉਹ ਮੇਰੀ ਰਤ ਤੇ ਭਲਿਆ ਸੀ ਇੱਕ ਦਿਨ ਬਹੁਤ ਪਿਆਸਾ ਸੀ ਕਿ ਬਣ ਕੇ ਤੀਰ ਮੇਰੇ ਕਾਲਜੇ ਵਿੱਚ ਖੁਬ ਗਿਆ ਆਖਰ ਮੈਂ ਖਾਰਾਂ ਤੂੰ ਤਾ ਵਾਕਫ ਸੀ ਮਗਰ ਸੀ ਖੌਫ ਫੁੱਲਾਂ ਦਾ ਤੇਜ਼ੀ ਦਾ ਖੌਫ ਸੀ ਦਰਪੇਸ਼ ਹੈ ਉਹ ਹਾਦਸਾ ਆਖਰ ਕਿਸੇ ਸਬਜ਼ੇ ਨੂੰ ਕੀ ਸਿੰਜੇ ਪਲੱਤਣ ਦਾ ਕੋਈ ਅਥਰੂ ਕਿਸੇ ਸਬਜ਼ੇ ਨੂੰ ਕੀ ਸਿੰਜੇ ਪਲਤਣ ਦਾ ਕੋਈ ਅਥਰੂ ਕਿ ਉਹਨੂੰ ਤੜਪ ਆਪਣੀ ਤੋਂ ਮੈਂ ਕਰ ਦਿੱਤਾ ਰਿਹਾ ਆਖਿਰ ਕਿਹਾ ਪੁੱਤਰ ਨੇ ਇੱਕ ਦਿਨ ਕਾਸ਼ ਮੈਂ ਰਾਜੇ ਦਾ ਪੁੱਤ ਹੁੰਦਾ ਕਿਹਾ ਪੁੱਤਰ ਨੇ ਇੱਕ ਦਿਨ ਕਾਸ਼ ਮੈਂ ਰਾਜੇ ਦਾ ਪੁੱਤ ਹੁੰਦਾ ਪਿਤਾ ਹੱਸਿਆ ਬਹੁਤ ਹੱਸਿਆ ਤੇ ਫਿਰ ਪਥਰਾ ਗਿਆ ਆਖਿਰ ਤੇ ਫਿਰ ਪਥਰਾ ਗਿਆ ਆਖਰ ਤਨਵਾਦ ਚੀਮਿੰਗ ਗਜ਼ਲ ਸੇਰਾ ਕਿਉਂ ਨਹੀਂ ਸਜਦਾ ਇਲਜ਼ਾਮ ਕਿਉਂ ਨਹੀਂ ਆਉਂਦਾ ਸੇਰਾ ਕਿਉਂ ਨਹੀਂ ਸਜਦਾ ਇਲਜ਼ਾਮ ਕਿਉਂ ਨਹੀਂ ਆਉਂਦਾ ਤੇਰੇ ਦਿਲ ਦੇ ਵਰਕਿਆਂ ਤੇ ਮੇਰਾ ਨਾਮ ਕਿਉਂ ਨਹੀਂ ਆਉਂਦਾ ਚਮ ਚਮ ਕੇ ਪੈਰ ਤੇਰੇ ਇੱਕ ਲਹਿਰ ਪੁੱਛ ਰਹੀ ਹੈ ਚਮਕ ਚਮਕ ਕੇ ਪੈਰ ਤੇਰੇ ਇਕ ਲਹਿਰ ਪੁੱਛ ਰਹੀ ਹੈ ਤੇਰੀ ਪਿਆਸ ਦੀ ਕਥਾ ਵਿੱਚ ਮੇਰਾ ਨਾਮ ਕਿਉਂ ਨਹੀਂ ਆਉਂਦਾ ਕਿੱਥੇ ਤੂੰ ਤਪ ਰਿਆ ਹੈ ਕਿੱਥੇ ਤੂੰ ਖਪ ਰਿਆ ਹੈ ਹੁਣ ਮੇਰੀ ਛਾਂ ਚ ਤੈਨੂੰ ਆਰਾਮ ਕਿਉਂ ਨਹੀਂ ਆਉਂਦਾ ਜਿੱਥੇ ਮੈਂ ਡਾਲ ਹੋਣਾ ਜਿੱਥੇ ਤੂੰ ਫੁੱਲ ਬਣਨਾ ਮੇਰੇ ਇਸ਼ਕ ਦੇ ਸਫ਼ਰ ਵਿੱਚ ਉਹ ਮੁਕਾਮ ਕਿਉਂ ਨਹੀਂ ਆਉਂਦਾ ਰੁੱਖਾਂ ਨੂੰ ਫੁੱਲ ਆਏ ਨਦੀਆਂ 'ਚ ਨੀਰ ਆਇਆ ਰੁੱਖਾਂ ਨੂੰ ਫੁੱਲ ਆਏ ਨਦੀਆਂ 'ਚ ਨੀਰ ਆਇਆ ਮੇਰੀ ਖਿਜ਼ਾਨ ਨੂੰ ਤੇਰਾ ਪੈਗਾਮ ਕਿਉਂ ਨਹੀਂ ਆਉਂਦਾ ਮੇਰੀ ਖਿਜ਼ਾਨ ਨੂੰ ਤੇਰਾ ਪੈਗਾਮ ਕਿਉਂ ਨਹੀਂ ਆਉਂਦਾ ਧੰਨਵਾਦ 7ਵੀਂ ਗਜ਼ਲ ਕੁਝ ਆਸ਼ਕਾਨਾ ਖੁਮਾਰ ਵੀ ਕੁਝ ਸ਼ਾਇਰਾਨਾ ਜ਼ਰੂਰ ਹੈ ਜੇ ਲੁਕਾ ਲਵਾਂ ਕੋਈ ਸੇਕ ਹੈ ਜੇ ਵਿਖਾ ਸਕਾਂ ਮੇਰਾ ਨੂਰ ਹੈ ਮੇਰੇ ਮਨ ਦੀ ਅਗਨ ਫਰੋਲ ਹੈ ਤੈਨੂੰ ਪਿਆਸ ਹੈ ਤਾਂ ਜਲ ਟੋਲ ਲੈ ਇਸ ਅਗਨ ਦੀ ਕਿਸੇ ਪਰਤ ਵਿੱਚ ਕਿਤੇ ਜਲ ਵੀ ਹੋਣਾ ਜ਼ਰੂਰ ਹੈ ਕਦੀ ਪਾਕ ਉਠਾਲੀ ਜਨੂਨ ਦੀ ਕਦੇ ਤਾਂ ਸ਼ੌਰ ਦੀ ਲਾਟ ਵਿੱਚ ਤਪ-ਤਪ ਕੇ ਕੁੰਦਨ ਹੋਣ ਲਈ ਮੈਨੂੰ ਹਰ ਅਗਨ ਮੰਜ਼ੂਰ ਹੈ ਉਹ ਜੋ ਰਾਖ ਦੇ ਉੱਚੇ ਢੇਰ 'ਤੇ ਕੋਈ ਸਾਵੀ ਕੂੰਬਲ ਝੂਮਦੀ ਉਹਨੂੰ ਅਗ ਦੀ ਵਿਥਿਆ ਨਾ ਪੁੱਛਿਓ ਉਤੇ ਪਹਿਲੇ ਫੁੱਲਾਂ ਦਾ ਬੂੜ ਹੈ ਕਲ ਫੁੱਲ ਸੀ ਕਿਸੇ ਛਾਖ ਦਾ ਅੱਜ ਸਿਰਫ ਜ਼ਰਰਾ ਹੈ ਖਾਕ ਦਾ ਇਹੀ ਨਿਮ ਹੈ ਕਾਇਨਾਤ ਦਾ ਇਹੀ ਵਕਤ ਦਾ ਦਸਤੂਰ ਹੈ ਮੇਰਾ ਕੁਝ ਕੁ ਵਦਿਆ ਹੈ ਹੌਸਲਾ ਕੁਝ ਵਦਿਆ ਰੁੱਤਾਂ ਦਾ ਖੌਫ ਵੀ ਜਿਹਦੀ ਜੜ ਹੈ ਮੇਰੇ ਵਜੂਦ ਵਿੱਚ ਆਜੋਸ ਬੂਟੇ ਤੇ ਬੂਰ ਹੈ ਅੱਜ ਰਾਤ ਏਦਾਂ ਮਹਿਮਾਨਣੀ ਜਿਵੇਂ ਕੁਲਦੀ ਸਰਵਰ ਚ ਚਾਨਣੀ ਜਿਵੇਂ ਕشش ਪੁੰਨਿਆਂ ਦੀ ਸਿਖਰ ਤੇ ਜਿਵੇਂ ਜਲ ਨੂੰ ਚੜਿਆ ਸਰੂਰ ਹੈ ਜਿਵੇਂ ਜਲ ਨੂੰ ਚੜਿਆ ਸਰੂਰ ਹੈ ਧੰਨਵਾਦ 8ਵੀਂ ਗਜ਼ਲ ਮੇਰੇ ਸੀਨੇ ਚ ਸੀਕ ਉਮਰ ਤੋਂ ਕੋਈ ਸੁਲਗਦੀ ਅਗਨੀ ਮੈਂ ਅੱਜ ਵੇਖੀ ਹੈ ਆਪਣੇ ਅੱਖਰਾਂ ਵਿੱਚ ਲਿਸ਼ਕਦੀ ਅਗਨੀ ਮੈਂ ਜਿੱਥੇ ਹੁਸਨ ਲਿਖਿਆ ਖਿੜ ਪਿਆ ਉੱਥੇ ਕੋਈ ਗੁੰਚਾ ਮੈਂ ਜਿੱਥੇ ਇਸ਼ਕ ਲਿਖਿਆ ਉਸ ਜਗ੍ਹਾ ਤੇ ਬੜ ਪਈ ਅਗਨੀ ਖੁਦਾ ਦਾ ਰਹਿਮ ਲਗਦੀ ਸੀ ਜਦੋਂ ਦੀਵੇ ਚ ਜਗਦੀ ਸੀ ਸਤਮ ਹੀ ਕਰ ਗਈ ਲੋਕੋ ਹਵਾ ਸੰਗ ਰਲ ਗਈ ਅਗਨੀ ਉਹਨਾਂ ਨੇ ਝੁਲਸੀਆਂ ਹੋਈਆਂ ਉਹ ਤਕਦੀਰਾ ਨਹੀਂ ਪੜੀਆਂ ਜੋ ਖਬਰਾਂ ਪੜ ਕੇ ਕਹਿੰਦੇ ਨਹੀਂ ਨਗਰ ਚੋਂ ਬੁਝ ਗਈ ਅਗਨੀ 부ਜੀ ਕਿਥੇ ਹੈ ਹੁਣ ਤਾਂ ਹੋਰ ਤਿੱਖੀ ਹੋ ਗਈ ਅਗਨੀ ਕਿ ਬੁਝ ਕੇ ਚੁੱਲਿਆਂ ਚੋਂ سینਿਆਂ ਵਿੱਚ ਵੱਲ ਰਹੀ ਅਗਨੀ ਲਗਰ ਟੱਕੇ ਕਲੀ ਮੇ ਕੇ ਚਿੜੀ ਚੱਕੇ ਕਿਵੇਂ ਕੋਈ ਲਗਰ ਟਹਿ ਕੇ ਕਲੀ ਮਹਿਕੇ ਚਿੜੀ ਚਹਿ ਕੇ ਕਿਵੇਂ ਕੋਈ ਕੇ ਸਿਵਿਆਂ ਤੋਂ ਤੁਰੀ ਕੁੱਖਾਂ ਦੇ ਤੀਕਰ ਆ ਗਈ ਅਗਨੀ ਮੈਰੂ ਦੇ ਜਿਸਮ ਤੱਕ ਹੁਣ ਨੂੰ ਕਦੋਂ ਦੀ ਬਰਫ਼ ਹੋ ਜਾਂਦੀ ਮੇਰੇ ਅਹਿਸਾਸ ਵਿੱਚ ਜੇਕਰ ਨਾ ਹੁੰਦੀ ਪਿਆਰ ਦੀ ਅਗਨੀ ਮੇਰੇ ਅਹਿਸਾਸ ਵਿੱਚ ਜੇਕਰ ਨਾ ਹੁੰਦੀ ਪਿਆਰ ਦੀ ਅਗਨੀ ਤਨਵਾਦ ਨਵੀਂ ਗਜ਼ਲ ਕਾਦੀ ਨਦੀ ਹਾਂ ਸੋਹਣਿਆ ਕੀ ਆਬਸ਼ਾਰ ਹਾਂ ਕਾਦੀ ਨਦੀ ਹਾਂ ਸੋਹਣਿਆ ਕੀ ਆਬਸ਼ਾਰ ਹਾਂ ਜੇਕਰ ਮੈਂ ਤੇਰੀ ਪਿਆਸ ਤੋਂ ਹੀ ਦਰ ਕਿਨਾਰ ਹਾਂ ਦਰ ਹਾਂ ਮੈਂ ਦਰ ਹਾਂ ਮੈਂ ਇਸ ਮਕਾਨ ਦਾ ਜਾਂਕੇ ਦੀਵਾਰ ਹਾਂ ਹਰ ਹਾਲ ਵਿੱਚ ਹੀ ਮੈਂ ਨਿਰੰਤਰ ਇੰਤਜ਼ਾਰ ਹਾਂ ਵੇਖੇਂਗਾ ਇੱਕ ਨਜ਼ਰ ਤੇ ਪਹਿਚਾਨ ਜਾਏਗਾ ਵੇਖੇਂਗਾ ਇੱਕ ਨਜ਼ਰ ਤੇ ਪਹਿਚਾਨ ਜਾਏਗਾ ਤੇਰੇ ਚਮਨ ਦੀ ਸੋਹਣਿਆ ਮੈਂ ਹੀ ਬਹਾਰ ਹਾਂ ਰਹਿੰਦਾ ਹੈ ਪਲ ਪਲ ਬਦਲਦਾ ਮੌਸਮ ਹਯਾਤ ਦਾ ਆ ਹੁਣ ਹੀ ਮੈਂ ਵੈਰਾਨ ਸੀ ਹੋਣ ਹੀ ਬਹਾਰ ਹਾਂ ਮੈਂ ਉਹ ਸੁਖਨ ਹਾਂ ਜੋ ਨਹੀਂ ਮਿਟਦਾ ਮਿਟਾਉਣ ਤੇ ਮੈਂ ਜ਼ਿੰਦਗੀ ਦਾ ਗੀਤ ਹਾਂ ਲਫ਼ਜ਼ਾਂ ਤੋਂ ਪਾਰ ਹਾਂ ਖੁਰਕਿ ਉਹ ਮੇਰੇ ਸੇਕ ਵਿੱਚ ਬੇਨਕਸ਼ ਹੋ ਗਏ ਖੁਰਕਿ ਉਹ ਮੇਰੇ ਸੇਕ ਵਿੱਚ ਬੇਨਕਸ਼ ਹੋ ਗਏ ਜੋ ਸੋਚ ਦੇ ਸੀ ਮੈਂ ਕੋਈ ਮੋਮੀ ਮিনার ਹਾਂ ਜੋ ਸੋਚ ਦੇ ਸੀ ਮੈਂ ਕੋਈ ਮੂਮੀ ਮਿਨਾ ਰਹਾ ਤਨਵੰਦ ਦਸਵੀਂ ਗਜ਼ਲ ਤੂੰ ਉਦਾਸ ਰੁੱਤਾਂ ਦੀ ਤੜਪ ਦਾ ਕੋਈ ਗੀਤ ਬਣ ਸਕਦਾ ਨਹੀਂ ਤੂੰ ਉਦਾਸ ਰੁੱਤਾਂ ਦੀ ਤੜਪ ਦਾ ਕੋਈ ਗੀਤ ਬਣ ਸਕਦਾ ਨਹੀਂ ਤੇਰੇ ਬੋਲ ਸਖਣੇ ਨੇ ਸੇਕ ਤੋਂ ਤੇਰੀ ਰੂਹ 'ਚ ਕੁਝ ਵੱਲਦਾ ਨਹੀਂ ਤੂੰ ਕੋਈ ਅਲੂਕਾਰ ਸਾਜ਼ ਹੈ ਤੂੰ ਤਰੰਗ ਤਰਜ਼ ਆਵਾਜ਼ ਹੈ ਕਿਸੇ ਰੂਹ ਦੀ ਗੂੰਗੀ ਸਿਤਾਰ ਦਾ ਪਰ ਦਰਦ 부ਝ ਸਕਦਾ ਨਹੀਂ ਉਹਦੀ ਰੂਹ ਚ ਟੁੱਟਦੇ ਸਿਤਾਰਿਆਂ ਦੇ ਅਨੇਕ ਨਸ਼ਤਰ ਖੂਬੇ ਪਏ ਉਹ ਉਦਾਸ ਰਾਤਾਂ ਦਾ ਦਰਦ ਹੈ ਤੇਰੀ ਧੁੱਪ ਨੂੰ ਦੇ ਸਕਦਾ ਨਹੀਂ ਨਾ ਕਿਸੇ ਪਰਿੰਦੇ ਦਾ ਆਲਣਾ ਨਾ ਕਿਸੇ ਕੁਵਾਰੀ ਦੀ ਪੀਂਘ ਹੈ ਉਹ ਵੀ ਬਿਰਖ ਹੈ ਜਦੀ ਸ਼ਾਖ ਤੇ ਕੋਈ ਪਤ ਹੁਣ ਫੁੱਟਦਾ ਨਹੀਂ ਕਦੇ ਅਗਨ ਹੈ ਕਦੇ ਅਥਰੂ ਕਦੇ ਸਾਜ਼ ਹੈ ਕਦੇ ਤੇਗ ਵੀ ਕਦੀ ਅਗਨ ਹੈ ਕਦੀ ਅਥਰੂ ਕਦੀ ਸਾਜ਼ ਹੈ ਕਦੀ ਤੇਗ ਵੀ ਉਹ ਹਜ਼ਾਰ ਰੰਗ ਦੀ ਲਾਟ ਹੈ ਉਹਦਾ ਹੁਸਨ ਛੁਪ ਸਕਦਾ ਨਹੀਂ ਇਹਦੀ ਹਰ ਦਿਸ਼ਾ ਵਿੱਚ ਰੌਸ਼ਨੀ ਇਹਦਾ ਹਰ ਸਿਰੇ ਤੱਕ ਸੇਕ ਹੈ ਇਹ ਚਿਰਾਗ ਹੈ ਮੇਰੇ ਇਸ਼ਕ ਦਾ ਜੋ ਬੁਝਾਇਆ ਬੁਝ ਸਕਦਾ ਨਹੀਂ ਤੇਰੇ ਗਲ ਚ ਮਾਲਾ ਵੈਰਾਗ ਦੀ ਤੇ ਤੂੰ ਖੈਰ ਮੰਗਦਾ ਵਸਾਲ ਦੀ ਮੇਰੇ ਮਨ ਦੇ ਬੇਬਲ ਜੋ ਗਿਆ ਇਹ ਤਾਂ ਤਿਆਗ ਦਾ ਰਸਤਾ ਨਹੀਂ ਮੇਰੇ ਮਨ ਦੇ ਬੇਬਲ ਜੋ ਗਿਆ ਇਹ ਤਾਂ ਤਿਆਗ ਦਾ ਰਸਤਾ ਨਹੀਂ ਧਨਵਾਦ 11ਵੀਂ ਗਜ਼ਲ ਜ਼ਿੰਦਗੀ ਵਿੱਚ ਦਰਦ ਕਿਉਂ ਇਦਾਂ ਉਤਰ ਜਾਏ ਜਿਵੇਂ ਜ਼ਿੰਦਗੀ ਚ ਦਰਦ ਕਿਉਂ ਇਦਾਂ ਉਤਰ ਜਾਏ ਜਿਵੇਂ ਰਾਤ ਦੇ ਪਹਿਲੂ ਚ ਕੋਈ ਚੰਨ ਮਰ ਜਾਏ ਜਿਵੇਂ ਇਸ ਤਰ੍ਹਾਂ ਸਾਹਿਲ ਤੇ ਆ ਕੇ ਮੁੜ ਗਿਆ ਕੋਈ ਫਕੀਰ ਲਹਿਰ ਦੇ ਹੋਠਾਂ ਤੇ ਆਪਣੀ ਪਿਆਸ ਧਰ ਜਾਏ ਜਿਵੇਂ ਇਸ ਕਦਰ ਛਾਇਆ ਹੈ ਤੇਰਾ ਇਸ਼ਕ ਮੇਰੀ ਜਾਣ ਤੀ ਟੁੱਟ ਕੇ ਆਕਾਸ਼ ਧਰਤੀ ਤੇ ਬिखर ਜਾਏ ਜਿਵੇਂ ਪੈਰ ੁੱਟਣ ਲੱਗਿਆਂ ਹੁਣ ਇਸ ਤਰ੍ਹਾਂ ਆਉਂਦਾ ਹੈ ਹੌਫ ਸ਼ੌਕ ਦਾ ਪਿਆਲਾ ਕਿਨਾਰੇ ਤੀਕ ਪਰ ਜਾਏ ਜਿਵੇਂ ਇੱਕ ਦੁਰਾਹੀ ਤੇ ਮੇਰੇ ਅਹਿਸਾਸ ਇਦਾਂ ਜੰਮ ਗਏ ਇੱਕ ਦਰਾਹੀ ਤੇ ਮੇਰੇ ਅਹਿਸਾਸੇ ਤਾਂ ਜੰਮ ਗਏ ਦਰਦ ਦੇ سینੇ ਚੋ ਸਾਰੀ ਅਗਨ ਠਰ ਜਾਏ ਜਿਵੇਂ ਇਸ ਤਰ੍ਹਾਂ ਆਇਆ ਤੇ ਆਕੇ ਹੋ ਗਿਆ ਰੁਕਸਤ ਕੋਈ ਇਸ਼ਕ ਦੀ ਬਲਦੀ ਤਲੀ ਤੇ برف ਠਰ ਜਾਏ ਜਿਵੇਂ ਵਿਲਕਦਾ ਕੋਰਾ ਸਫਾ ਤੇ ਚੁੱਪ ਹੈ ਏਦਾਂ ਕਲਮ ਵਿਲਕਦਾ ਕੋਰਾ ਸਫਾ ਤੇ ਚੁੱਪ ਹੈ ਏਦਾਂ ਕਲਮ ਡੰਗ ਕੇ ਜੋਗੀ ਨੂੰ ਨਾਗਣ ਆਪ ਮਰ ਜਾਏ ਜਿਵੇਂ ਡੰਗ ਕੇ ਜੋਗੀ ਨੂੰ ਨਾਗਣ ਆਪ ਮਰ ਜਾਏ ਜਿਵੇਂ ਧੰਵਾਦ ਬਾਰਵੀਂ ਗਜ਼ਲ ਚਿੜੀਆਂ ਦੀ ਚੀਂ-ਚੀਂ ਤੇ ਪਾਣੀ ਦੀ ਕਲ-ਕਲ ਤੇ ਚੀੜੀਆਂ ਦੀ ਚੀਂ-ਚੀਂ ਤੇ ਪਾਣੀ ਦੇ ਕਲਕਲ ਤੇ ਪਰਛਾਵੇਂ ਕੁਰਸੀ ਦਾ ਕਿਉਂ ਪੈ ਗਿਆ ਜੰਗਲ ਤੇ ਉਹ ਅਥਰੂ ਧਰਤੀ ਦੇ ਪੀ-ਪੀ ਕੇ ਪਲਿਆ ਸੀ ਉਹ ਅਥਰੂ ਧਰਤੀ ਦੇ ਪੀ-ਪੀ ਕੇ ਪਲਿਆ ਸੀ ਅੰਗਿਆਰ ਤੱਕ ਖਿੜ ਨਹੀਂ ਸੀ ਉਸ ਬੰਕੇ ਸੰਦਲ ਤੇ ਉਹ ਬਣਿਆ ਹੈ ਤਾਰਾ ਉਹੀ ਸੂਰਜ ਬਣਿਆ ਹੈ ਜੋ ਅਗ ਦਾ ਅਥਰੂ ਸੀ ਮੇਰੇ ਮੈਲੇ ਆਂਚਲ ਤੇ ਕਿੰਝ ਬਚ ਕੇ ਲੰਘ ਜਾਂਦੀ ਉਬਲਦੇ ਜੰਗਲ ਚੋਂ ਕੋਈ ਤਾਂ ਡਿਗਣਾ ਸੀ ਚੰਗਿਆੜਾ مخਮਲ ਤੇ ਖਬਰੇ ਮੇਰਾ ਅਥਰੂ ਵੀ ਉਹਦੇ ਗੀਤ ਚ ਢਲ ਜਾਵੇ ਜੋ ਨਗਮੀ ਲਿਖਦਾ ਹੈ ਮੇਰੀ ਅੱਖ ਦੇ ਕੱਜਲ ਤੇ ਉਦੀ ਪੈੜ ਚੋਂ ਲੱਭੇਗਾ ਹੁਣ ਚਾਨਣ ਇਲਮਾਂ ਦਾ ਲਾਉ ਪਹੁੰਚ ਗਿਆ ਆਖਰ دیਵਾਨਾ ਮੰਜ਼ਿਲ ਤੇ ਲਾਉ ਆ ਪਹੁੰਚ ਗਿਆ ਆਖਰ دیਵਾਨਾ ਮੰਜ਼ਿਲ ਤੇ ਧੰਨਵਾਦ ਟਰਮਿੰਗ ਗਜ਼ਲ ਸੰਭੀ ਹੋਈ ਨਹੀਂ ਤੇਰੀ ਸਾਰੇ ਗੁਲਾਬ ਹਾਲੀ ਸੰਭੀ ਹੋਈ ਨੀ ਤੇਰੀ ਸਾਰੇ ਗੁਲਾਬ ਹਾਲੇ ਉਵੇਂ ਹੀ ਮਹਿਕਦੀ ਹੈ ਦਿਲ ਦੀ ਕਿਤਾਬ ਹਾਲੇ ਦਸਾਂ ਕੀ ਪਿਆਰ ਕੀ ਹੈ ਫੁੱਲ ਹੈ ਜਾਂ ਖਾਰ ਕੀ ਹੈ ਪੁੱਛਣਾ ਹੈ ਮੈਂ ਵੀ ਦਿਲ ਤੋਂ ਇਸ ਦਾ ਜਵਾਬ ਹਾਲੇ ਨਸ਼ਤਰ ਦੇ ਨਾਲ ਕਾ ਤੋਂ ਮੇਰੇ ਜ਼ਖਮ ਗਿਣ ਰਿਆ ਹੈ ਨਸ਼ਤਰ ਦੇ ਨਾਲ ਕਾ ਤੋਂ ਮੇਰੇ ਜ਼ਖਮ ਗਿਣ ਰਿਆ ਹੈ ਪੂਰਾ ਨਹੀਂ ਕੀ ਹੋਇਆ ਤੇਰਾ ਹਿਸਾਬ ਹਾਲੇ ਹਰ ਹਰਫ ਬਲ ਰਿਆ ਹੈ ਹਰ ਵਰਕ ਜਲ ਰਿਆ ਹੈ ਫੋਲੀ ਨਹੀਂ ਤੂੰ ਮੇਰੀ ਫੋਲੀ ਨਹੀਂ ਤੂੰ ਮੇਰੇ ਦਿਲ ਦੀ ਕਿਤਾਬ ਹਾਲੇ ਰਹਿ ਰਹਿ ਕੇ ਨਾਮ ਤੇਰਾ ਮੇਰੇ ਦਿਲ ਚ ਗੂੰਜਦਾ ਹੈ ਸੁਣਦੀ ਵੀਰਾਨਿਆਂ ਚੋਂ ਕੋਈ ਰਬ ਬਹਾਲੇ ਮੇਰੇ ਵੀ ਪਿੰਡ ਕੋਲੇ ਹੁਣ ਪੁਲ ਤਾਂ ਬਣ ਗਿਆ ਮੇਰੇ ਵੀ ਪਿੰਡ ਕੋਲੇ ਹੁਣ ਪੁਲ ਤਾਂ ਬਣ ਗਿਆ ਪਰ ਰੱਛਿਆ ਨਾ ਮਾਲਵੇ ਦੀ ਰੂਹ ਵਿੱਚ ਦੁਆ ਬਹਾਲੇ ਰੱਛਿਆ ਨਾ ਮਾਲਵੇ ਦੀ ਰੂਹ ਵਿੱਚ ਦੁਆ ਬਹਾਲੇ ਤਨਵੰਤ 14ਵੀਂ ਗਜ਼ਲ ਮੌਸਮ ਨਾ ਗੁਜ਼ਰ ਜਾਵੀਂ ਅਹਿਸਾਸ ਨਾ ਠਰ ਜਾਵੀਂ ਤੇਰਾ ਪਾਣੀ ਵਰਸਣ ਤੱਕ ਮੇਰੀ ਪਿਆਸ ਨਾ ਮਰ ਜਾਵੀਂ ਇਸ ਪਿਆਸੀ ਨਗਰੀ ਵਿੱਚ ਇਕ ਤੇਰਾ ਦਿਲ ਦਰਿਆ ਤੇਰੇ ਬੂਹੇ ਟੁੱਟ ਕੇ ਇਹ ਫਕੀਰ ਕਿੱਧਰ ਜਾਵੀਂ ਇਸ ਬਾਗ ਜਿੱਤ ਕੇ ਤਲੀ ਦੀ ਆਮਦ ਜੇ ਕਿੰਤੂ ਹੈ ਇਸ ਬਾਗ ਚ ਤਿਤਲੀ ਦੀ ਆਮਤ ਤੇ ਜੇ ਕਿੰਤੂ ਹੈ ਮੁਮਕਿਨ ਹੈ ਫੁੱਲਾਂ ਚੋਂ ਫਿਰ ਮਹਿਕ ਵੀ ਮਰ ਜਾਵੇ ਕੀ ਦੁੱਖ ਹੈ ਲੈਰਨੂੰ ਪੁੱਛਦਾ ਹੀ ਨਹੀਂ ਕੋਈ ਹਰ ਕੋਈ ਸਾਹਿਲ ਤੇ ਆਵੇ ਤੇ ਗੁਜ਼ਰ ਜਾਵੇ ਕੋਈ ਖਾਬ ਜਿਹਾ ਬਣ ਕੇ ਨੈਣਾ ਚ ਖੁੱਲ ਜਾਂਦਾ ਫਿਰ ਅਤਰੂ ਬਣ ਬਣ ਕੇ ਦਾਮਨ ਤੇ ਬिखर ਜਾਵੇ ਤੇਰੀ ਇੱਕ ਸਿਸਕੀ ਹੀ ਮੇਰੀ ਜਾਨ ਤੇ ਭਾਰੀ ਹੈ ਉੰਜ ਤਾਂ tufaan ਕੋਈ ਨਿੱਤਾ ਕੇ ਗੁਜ਼ਰ ਜਾਵੇ ਜਿਹਨੂੰ ਜੀਵਨ ਕਹਿੰਦੇ ਨੇ ਉਹਦਾ ਇਨਾ ਕੋ ਕિસ્사 ਹੈ ਕਿ ਲਾਟ ਜਈ ਉੱਠੇ ਤੇ ਰਾਖ ਬिखर ਜਾਵੇ ਹਰ ਯੁੱਗ ਵਿੱਚ ਨਹੀਂ ਹੁੰਦਾ ਕੋਈ ਬਾਲਮੀਕ ਪੈਦਾ ਇਸ ਯੁੱਗ ਦੀ ਸੀਤਾ ਨੂੰ ਦੱਸਿਓ ਕਿ ਕਿੱਧਰ ਜਾਵੇ ਇਸ ਯੁੱਗ ਦੀ ਸੀਤਾ ਨੂੰ ਦੱਸਿਓ ਕਿ ਕਿੱਧਰ ਜਾਵੇ ਧੰਨਵਾਦ ਪੰਦਰੂਮੀ ਗਜ਼ਲ ਤਾਰਿਆਂ ਦਾ ਜਾਲ ਬਸ ਨਾ ਕਾਮੀਆਂ ਜਰਦਾ ਰਿਹਾ ਚੰਨ ਗਹਿਰੀ ਝੀਲ ਵਿੱਚ ਡੁੱਬਦਾ ਰਿਹਾ ਤਰਦਾ ਰਿਹਾ ਮੇਰੀ ਛੇਤੀ ਮੁੜਨ ਦੀ ਪਲਪਲ ਦੁਆ ਕਰਦਾ ਰਿਹਾ ਮੇਰਾ ਘਰ ਮੈਥੋਂ ਵਿਛੜ ਕੇ ਸਿਸਕੀਆਂ ਪਰਦਾ ਰਿਹਾ ਰੁੱਤ ਸੀ ਮੈਕੀ ਹੋਈ ਤੇ ਸੱਤ ਰੰਗ ਟਕੇ ਹੋਏ ਪਰ ਮੇਰੀ ਤਸਵੀਰ ਵਿੱਚ ਕੋਈ ਜ਼ਰਦੀਆਂ ਪਰਦਾ ਰਿਹਾ ਜਦ ਸੁਬਾ ਹੋਈ ਤਾਂ ਤੱਕਿਆ ਇੱਕ ਵੀ ਪੱਤਾ ਨਸੀ ਕੌਣ ਰਾਤੀ ਰੁੱਖੇ ਹੀਠਾਂ ਸਿਸਕੀਆਂ ਪਰਦਾ ਰਿਹਾ ਬਲਦੀਆਂ ਰੁੱਤਾਂ ਚ ਵੀ ਮੈਂ ਥੋਂ ਜੁਦਾ ਹੋਇਆ ਨਾ ਉਹ ਤਪਸ਼ ਮੌਸਮ ਦੀ ਜਰੀ ਮੇਰਾ ਵੀ ਦੁੱਖ ਜਰਦਾ ਰਿਹਾ ਤੀਰ ਨਾ ਖੰਜਰ ਕੋਈ ਉਹ ਹੌਸਲਾ ਮੇਰਾ ਸੀ तीर ना खंजर ਕੋਈ ਉਹ ਹੌਸਲਾ ਮੇਰਾ ਸੀ ਜੋ ਮੌਤ ਦੇ ਸਨਾਟਿਆਂ ਦਾ ਸਾਹਮਣਾ ਕਰਦਾ ਰਿਹਾ ਜੋ ਮੌਤ ਦੇ ਸਨਾਟਿਆਂ ਦਾ ਸਾਹਮਣਾ ਕਰਦਾ ਰਿਹਾ ਤਨਵਾਦ ਸੋਲਵੀਂ ਗਜ਼ਲ ਇਹ ਉਦਾਸ ਦੀਵੇ ਦੀ ਰੌਸ਼ਨੀ ਤੇ ਖਾਮੋਸ਼ ਵੀਣਾ ਦਾ ਰਾਗ ਹੈ ਇਉ ਦਾਸ ਦੇਵੇ ਦੀ ਰੌਸ਼ਨੀ ਤੇ ਖاموش ਵੀਣਾ ਦਾ ਰਾਗ ਹੈ ਜੀ ਦਾ ਦਰਦ ਕੋਈ ਨਹੀਂ ਜਾਣਦਾ ਉਸ ਦਿਲ ਚੋਂ ਫੁੱਟਿਆ ਵੈਰਾਗ ਹੈ ਈਦੀ ਹਰ ਸਫੇ ਤੇ ਹੈ ਰੌਸ਼ਨੀ ਈਦੀ ਹਰ ਸੁਖਨ ਵਿੱਚ ਸੋਜ਼ ਹੈ ਇਹਦੀ ਹਰ ਸਫ਼ੀਤੀ ਹੈ ਰੌਸ਼ਨੀ ਇਹਦੀ ਹਰ ਸੁਖਨ ਵਿੱਚ ਸੋਜ਼ ਹੈ ਇਹ دیਵਾਨ ਕਿਹੜੇ ਅਦੀਬ ਦਾ ਇਹਦਾ ਹਰਫ਼ ਹਰਫ਼ ਚੀਰਾਗ ਹੈ ਇਹ ਤਾਂ ਰਤ ਹੈ ਮਨ ਦੇ ਫਕੀਰ ਦੀ ਇਹ ਤਾਂ ਰਤ ਹੈ ਮਨ ਦੇ ਫਕੀਰ ਦੀ ਜੋ ਸਫੈਦ ਸਫਿਆਂ ਨੂੰ ਰੰਗ ਗਈ ਜਿਹਨੂੰ ਅੱਖ ਦੇ ਨੇ ਸੁਖਨ ਵਰੀ ਇਹ ਜਨਮ ਜਨਮ ਦਾ ਵੈਰਾਗ ਹੈ ਜੀਨੂ ਆਖਦੇ ਨੇ ਸੁਖਨਵਰੀ ਇਹ ਤਾਂ ਬਲਦੇ ਦਿਲ ਦੀ ਹੈ ਰੌਸ਼ਨੀ ਜੇ ਤੂ ਤਪਸ਼ ਆਖੇ ਤਾਂ ਤਪਸ਼ ਹੈ ਜੇ ਚਿਰਾਗ ਆਖੇ ਚਿਰਾਗ ਹੈ ਇਹਦੀ ਲਾਟ ਨੂੰ ਇਹਦੇ ਨੂਰ ਨੂੰ ਇਹਦੇ ਹੁਸਨ ਇਹਦੀ ਗਰੂਰ ਨੂੰ ਇਹਦੀ ਲਾਟ ਨੂੰ ਇਹਦੇ ਨੂਰ ਨੂੰ ਇਹਦੇ ਹੁਸਨ ਇਹਦੇ ਗਰੂਰ ਨੂੰ ਮੁੜ ਮੁੜ ਕੇ ਪੋਣਾ ਨਹੀਂ ਪਰਖਣਾ ਇਹ ਤਾਂ ਜ਼ਿੰਦਗੀ ਦਾ ਚਿਰਾਗ ਹੈ ਮੁੜ ਮੁੜ ਕੇ ਪੋਣਾ ਨਹੀਂ ਪਰਖਣਾ ਇਹ ਤਾਂ ਜ਼ਿੰਦਗੀ ਦਾ ਚਿਰਾਗ ਹੈ ਧੰਵਾਦ ਸਤਾਰ ਮੈਂ ਗਜ਼ਲ ਤਿਹਾਈ ਮਰ ਰਹੀ ਧਰਤੀ ਦਾ ਦੁੱਖ ਕਿਸ ਨੂੰ ਸੁਣਾ ਦਿੰਦੇ ਤੇਹਾਈ ਮਰ ਰਹੀ ਤਰਤੀਦਾ ਦੁੱਖ ਕਿਸ ਨੂੰ ਸੁਣਾ ਦਿੰਦੇ ਉਹ ਦਰਿਆ ਦਿਲ ਨਾ ਸਾਨੂੰ ਆਪਣਾ ਕੋਈ ਥੋ ਪਤਾ ਦਿੰਦੇ ਚੁਫੇਰੀ ਅੱਗ ਮਚਦੀ ਸੀ ਤੇ ਰੂਪੋਸ਼ ਸੀ ਪਾਣੀ ਅਸੀਂ ਸਹਿਮੇ ਹੋਏ ਰੁੱਖਾਂ ਨੂੰ ਕਿ ਕਣ ਹੌਸਲਾ ਦਿੰਦੇ ਉਹ ਜਿਹੜੇ ਮਿੱਧ ਦੇ ਫਿਰਦੇ ਖੜਾਵਾਂ ਨਾਲ ਫੁੱਲਾਂ ਨੂੰ ਕਿ ਉਹਨਾਂ ਨੂੰ ਅਸੀਂ ਦਿਲ ਵਿੱਚ ਖੂਬੇ ਕੰਡੇ ਵਿਖਾ ਦਿੰਦੇ ਉਹਨਾਂ ਨੂੰ ਕੀ ਨਜ਼ਰ ਆਉਣੇ ਬिखरਦੇ ਆਲਣੇ ਸਾਡੇ ਜੋ ਇੱਕ ਕੁਰਸੀ ਲਈ ਜੰਗਲ ਹੀ ਸਾਰਾ ਦਾਤੇ ਲਾਗੰਦੇ ਕਿਸੇ ਵੀ ਤਖਤ ਨੂੰ ਸਾਜ਼ਾਂ ਦੇ ਸੁਰ ਜਦ ਸਮਝ ਨਾ ਆਏ ਤਾਂ ਲਾਜ਼ਮ ਸੀ ਅਸੀਂ ਤਰਬਾ ਨੂੰ ਤੇਗਾ ਵਿੱਚ ਵਟਾ ਦਿੰਦੇ ਤੁਹਾਡਾ ਰੌਸ਼ਨੀ ਦੇ ਨਾਲ ਜੇਕਰ ਇਸ਼ਕ ਹੈ ਸੱਚਾ ਤਾਂ ਕਿਉਂ ਨਹੀਂ ਰਾਤ ਦੇ ਨੇਰੇ 'ਚ ਇੱਕ ਦੀਵਾ ਜਗਾ ਦਿੰਦੇ ਉਮੀਦਾਂ ਤੇ ਖਰੇ ਉੱtre ਬੜੇ ਹੀ ਮੋਤਬਰ ਸਾਡੇ ਕਿਤੇ ਕੋਈ ਗੁਲ ਖਿਲਾ ਦਿੰਦੇ ਕਿਤੇ ਕੋਈ ਚੰਨ ਚੜਾ ਦਿੰਦੇ ਜੇ ਤੱਕੀਏ ਤਾਂ ਉਹਨਾਂ ਤੋਂ ਰਾਹ ਦਾ ਇੱਕ ਪੱਥਰ ਨਹੀਂ ਹਟਦਾ ਜੇ ਤਕੀਏ ਤਾਂ ਉਹਨਾਂ ਤੋਂ ਰਾਦਿਕ ਪੱਥਰ ਨਹੀਂ ਹਟਦਾ ਜੇ ਸੁਣੀਏ ਤਾਂ ਉਹ ਨਾਰੇ ਮਾਰ ਕੇ ਪर्वਤ ਹਿਲਾ ਦਿੰਦੇ ਖੁਦਾ ਦਾ ਸ਼ੁਕਰ ਹੈ ਦਿਲ ਨੇ ਭਰੋਸਾ ਹੀ ਨਹੀਂ ਕੀਤਾ ਉਹ ਸੌਦਾਗਰ ਤਾਂ ਸਾਡੇ ਚੰਨ ਸੂਰਜ ਵੀ ਵਿਕਾ ਦਿੰਦੇ ਜਿਨ੍ਹਾਂ ਦੀ ਰੌਸ਼ਨੀ ਪਿੱਛੇ ਤਬਾਹੀ ਦਾ ਹਨੇਰਾ ਸੀ ਜਿਨਾ ਦੀ ਰੋਸ਼ਨੀ ਪਿੱਛੇ ਤਬਾਹੀ ਦਾ ਹਨੇਰਾ ਸੀ ਅਸੀਂ ਪਹਿਰੇ ਤੇ ਕਿੰਜੋ ਸਾਜਸ਼ੀ ਲਾਟਾਂ ਬਿਠਾ ਦਿੰਦੇ ਕੋ ਰੋਟੀ ਕੱਪੜਾ ਮੰਗਦੇ ਨਹੀਂ ਜੋ ਆਪਣੇ ਖੁਦਾਵਾਂ ਤੋਂ ਉਹ ਰੋਟੀ ਕੱਪੜਾ ਮੰਗਦੇ ਨਹੀਂ ਜੋ ਆਪਣੇ ਖੁਦਾਵਾਂ ਤੋਂ ਖੁਦਾ ਉਹਨਾਂ ਨੂੰ ਕੇਵਲ ਸਬਰ ਚੁੱਪ ਦਾ ਫਲਸਫਾ ਦਿੰਦੇ ਸਾਤੂ ਅਦਬ ਨਹੀਂ ਹੁੰਦਾ ਅਜਿਹੇ ਬਾਗਬਾਨਾਂ ਦਾ ਉਹ ਜਿਹੜੇ ਫੁੱਲ ਤੇ ਬੈਠੀ ਹੋਈ तितਲੀ ਉਡਾ ਦਿੰਦੇ ਉਹ ਜਿਹੜੇ ਫੁੱਲ ਤੇ ਬੈਠੀ ਹੋਈ तितਲੀ ਉਡਾ ਦਿੰਦੇ ਧੰਵਾਦ 18ਵੀਂ ਗਜ਼ਲ ਉਹਦਾ ਹਰ ਰੰਗ ਕੱਚਾ ਸੀ ਪਲਾਂ ਵਿੱਚ ਖੁਰ ਗਿਆ ਲੋਕੋ ਮੇਰੇ ਹੰਝੂ ਚ ਡੁੱਬ ਕੇ ਮਰ ਗਿਆ ਮੇਰਾ ਖੁਦਾਂ ਲੋਕੋ ਉਹ ਕਿਸ ਨੂੰ ਆਖਦਾ ਬੌਲੀ ਉਹ ਕਿਸ ਨੂੰ ਆਖਦਾ ਚਸ਼ਮਾ ਕਿ ਹਰ ਪਾਣੀ ਉਹਦੇ ਸੀਨੇ 'ਚ ਜਾ ਕੇ ਰੜ ਗਿਆ ਲੋਕੋ ਜਦੋਂ ਤੱਕਿਆ ਤਾਂ ਕੇਵਲ tributaries ਹੋਇਆ ਕੜਾ ਸੀ ਬਸ ਜਦੋਂ ਤੱਕਿਆ ਤਾਂ ਕੇਵਲ tributaries ਹੋਇਆ ਕੜਾ ਸੀ ਬਸ ਕਿਨਾਰੇ ਤੋੜ ਕੇ ਉਹ ਜਿਸ ਲਈ ਸੀ ਆ ਗਿਆ ਲੋਕੋ ਕਦੇ ਮੈਂ ਕਿ ਨਾ ਉਸ ਮਿੱਟੀ ਚ ਉਸ ਦੀ ਆਸ ਦੇ ਗੁੰंचे ਕਦੇ ਮੈਂ ਕਿ ਨਾ ਉਸ ਮਿੱਟੀ ਚ ਉਸ ਦੀ ਆਸ ਦੇ ਗੁੰंचे ਉਹ ਜਿਸ ਦੇ ਵਾਸਤੇ ਇੱਕ ਉਮਰ ਟੁੱਟ ਕੇ ਵਰਸਿਆ ਲੋਕੋ ਉਹ ਮੱਥਾ ਰਗੜਦਾ ਬੁੱਤਾਂ ਦੇ ਮੂਰੇ ਹੋ ਗਿਆ ਪੱਥਰ ਉਹ ਮੱਥਾ ਰਗੜਦਾ ਬੁੱਤਾਂ ਦੇ ਮੂਰੇ ਹੋ ਗਿਆ ਪੱਥਰ ਉਹਦੇ ਹੋਠਾਂ ਤੇ ਆਈ ਫੇਰ ਨਾ ਕੋਈ ਇਲਤਜ਼ਾ ਲੋਕੋ ਸੁਨਹਿਰੀ ਸੁਪਨਿਆਂ ਵਿੱਚ ਗਵਾਚਿਆ ਹੋਇਆ ਉਹ دیਵਾਨਾ ਪਤਾ ਨਹੀਂ ਕਦ ਹਨੇਰੇ ਦੀ ਗਲੀ ਵੱਲ ਮੁੜ ਗਿਆ ਲੋਕੋ ਉਹ ਜਿਹੜਾ ਅਖਦਾ ਸੀ ਬੰਜਰਾਂ ਚੋਂ ਫੁੱਲ ਖਿੜਾਵਾਂਗਾ ਉਹ ਜਿਹੜਾ ਆਖਦਾ ਸੀ ਬੰਜਰਾਂ ਚੋਂ ਫੁੱਲ ਖਿੜਾਵਾਂਗਾ ਉਹ ਦਰਿਆ ਤਰਤ ਦੇ ਨੈਣਾ ਦਾਥਰੂ ਬਣ ਗਿਆ ਲੋਕੋ ਉਹ ਦਰਿਆ ਤਰਤ ਦੇ ਨੈਣਾ ਦਾਥਰੂ ਬਣ ਗਿਆ ਲੋਕੋ ਤਨ 19ਵੀਂ ਗਜ਼ਲ ਲਫ਼ਜ਼ ਬਣ ਕੇ ਚਿਰਾਗ ਜਾਗੇਗਾ ਮੇਰੀ سیاਹੀ ਦਾਬ ਭਾਗ ਜਾਗੇਗਾ ਲਫਜ਼ ਬਣਕੇ ਚਿਰਾਗ ਜਾਗੇਗਾ ਮੇਰੀ ਸਿਆਹੀ ਦਾ ਭਾਗ ਜਾਗੇਗਾ ਹੋਂਠ ਆਪਣੇ ਜਦ ਤੂੰ ਲਾਏਗਾ ਹੋਂਠ ਆਪਣੇ ਜਦੋਂ ਤੂੰ ਲਾਏਗਾ ਇਸ ਬੰਸੀ ਤੋਂ ਰਾਗ ਜਾਗੇਗਾ ਨੀਂਦ ਆਵੀ ਗਈ ਜੇ ਜ਼ਖਮਾਂ ਨੂੰ ਕੋਈ ਸੀਨੇ 'ਚ ਦਾਗ ਜਾਗੇਗਾ ਉਨਾ ਰੁੱਤਾਂ ਦੀ ਗੱਲ ਨਾ ਛੇੜੀ ਇਸ ਰੁੱਖ ਦਾ ਵੈਰਾਗ ਜਾਗੇਗਾ ਉਹਦੇ ਨੈਣਾ ਦੇ ਕਮਲ ਸੋਵਣਗੇ ਉਹਦੇ ਨੈਣਾ ਦੇ ਕਮਲ ਸੋਵਣਗੇ ਉਹਦੇ ਖਾਬਾਂ ਦਾ ਬਾਗ ਜਾਗੇਗਾ ਉਹਦੇ ਖਾਬਾਂ ਦਾ ਬਾਗ ਜਾਗੇਗਾ ਧੰਨਵਾਦ ਵੀਮੀ ਗਜ਼ਲ ਲਿਸ਼ਕਨੇ ਚੰਨ ਤਾਰੀ ਉਸ ਦੇ ਹੀ ਨੂਰ ਕਰਕੇ ਮੇਰੀ ਖੁਦਾਈ ਰੌਸ਼ਨ ਮੇਰੀ ਹਜ਼ੂਰ ਕਰਕੇ ਜਦ ਵੇਖਿਆ ਮੈਂ ਉਸ ਦੇ ਨੈਣਾ ਚ ਅਕਸ ਆਪਣਾ ਮੈਂ ਸੁੱਟ ਦਿੱਤੇ ਸ਼ੀਸ਼ੇ ਸਭ ਚੁਰਚੁਰ ਕਰਕੇ ਵੇਖ ਕੇ ਅੰਦਰਾਂ ਨੂੰ ਕਿੰਨੀ ਕੁ ਖਿੱਚ ਪੈਂਦੀ ਵੇਖੇ ਕਿ ਅੰਦਰਾਂ ਨੂੰ ਕਿੰਨੀ ਕੁ ਖਿੱਚ ਪੈਂਦੀ ਉਹ ਖੁਦ ਨੂੰ ਪਰਖਦਾ ਹੈ ਮੈਨੂੰ ਦੂਰ ਦੂਰ ਕਰਕੇ ਉਸੇ ਨੂੰ ਪਾਲਦੀ ਹਾਂ ਰਾਤਾਂ ਹੰਗਾਲਦੀ ਹਾਂ ਜੋ ਆਪ ਛੁਪ ਗਿਆ ਹੈ ਮੈਨੂੰ ਨੂਰ ਨੂਰ ਕਰਕੇ ਲਫਜ਼ਾਂ ਤੇ ਜਾਦੋ ਟਲਿਆ دیਵੇ ਦੇ ਵਾਂਗ ਬਲਿਆ ਲਫਜ਼ਾਂ ਤੇ ਜਾਦੂ ਟੱਲਿਆ دیਵੇ دیਵਾੰਗ ਬਲਿਆ ਤੜਪੀ ਹਉ ਮਰ ਸਾਰੀ ਜਿਹੜੇ ਨਸੂਰ ਕਰਕੇ ਤੜਪੀ ਹਉ ਮਰ ਸਾਰੀ ਜਿਹੜੇ ਨਸੂਰ ਕਰਕੇ ਤਨਵਾਦ 2000 ਗਜ਼ਲ ਮੌਤ ਕੀ ਹੈ ਤੇ ਕੀ ਜ਼ਿੰਦਗੀ ਹੈ ਮੌਤ ਕੀ ਹੈ ਤੇ ਕੀ ਜ਼ਿੰਦਗੀ ਹੈ ਤੂੰ ਨਹੀਂ ਤੈ ਦੁਨੀਆ ਵੀ ਕੀ ਹੈ ਹੋਂਠ ਜਿਸ ਨੂੰ ਤੂੰ ਆਪਣੇ ਛੁਆਏ ਹੋਂਠ ਜਿਸ ਨੂੰ ਤੂੰ ਆਪਣੇ ਛੁਆਏ ਉਹ ਨਦੀ ਬਾਵਰੀ ਹੋ ਗਈ ਹੈ ਮੈਂ ਤੈਵੇਂ ਜ਼ਰਾ ਖੰਭ ਤੋਲੇ ਮੈਂ ਤੈਵੇਂ ਜ਼ਰਾ ਖੰਭ ਤੋਲੇ ਤੇਰੀ ਟਾਣੀ ਕਿਉਂ ਕੰਬਦੀ ਹੈ ਹਾਈ ਫੁੱਲਾਂ ਤੋਂ ਸਖਣੀ ਉਹ ਡਾਲੀ ਹਾਈ ਫੁੱਲਾਂ ਤੋਂ ਸਖਣੀ ਉਹ ਡਾਲੀ ਸੀਨੇ ਲੱਗ ਰੁੱਖ ਦੇ ਰੋਪਈ ਹੈ ਮੇਰੇ ਜਗ ਦੇ ਚਿਰਾਗਾ ਨੂੰ ਤੱਕ ਕੇ ਮੇਰੇ ਜਗ ਦੇ ਚਿਰਾਗਾ ਨੂੰ ਤੱਕ ਕੇ ਇਹ ਹਵਾ ਕਿਸ ਤਰ੍ਹਾਂ ਵਹਿ ਕਦੀ ਹੈ ਹੂ ਬਹੂ ਕਿੰਜ ਹਰ ਫਾਂ ਚ ਉਤਰੇ ਹੂ ਬਹੂ ਕਿੰਜ ਹਰ ਫਾਂ ਚ ਉਤਰੇ ਮੇਰੇ ਦਿਲ ਦੀ ਇਹੋ ਬੇਬਸੀ ਹੈ ਰੱਬ ਜਾਣੇ ਉਹ ਫੁੱਲਾਂ ਦੀ ਡਾਲੀ ਰੋਜ਼ ਖਿੜਕੀ ਚ ਕੀ ਵੇਖਦੀ ਹੈ ਰੱਬ ਜਾਣੇ ਉਹ ਫੁੱਲਾਂ ਦੀ ਡਾਲੀ ਰੋਜ਼ ਖਿੜਕੀ ਚ ਕੀ ਵੇਖਦੀ ਹੈ ਧੰਨਵਾਦ ਬਾਈ ਮੀ ਗ਼ਜ਼ਲ ਕਾ ਤੂੰ ਝੁਕਾਵੇਂ ਨਜ਼ਰਾਂ ਕਿਉ ਸ਼ਰਮਸਾਰ ਹੋਵੇਂ ਕਾ ਤੂੰ ਝੁਕਾਵੇਂ ਨਜ਼ਰਾਂ ਕਿਉ ਸ਼ਰਮਸਾਰ ਹੋਵੇ ਉਹ ਤੀਰ ਹੈ ਤਾਂ ਕਿਉਂ ਨਾ ਸੀਨੇ ਦੇ ਪਾਰ ਫੂਵੇ ਜਿਦੇ ਕੰਡਿਆਂ ਨੇ ਦਮਨ ਮੇਰਾ ਤਾਰ-ਤਾਰ ਕੀਤਾ ਜਿਹਦੇ ਕੰਡਿਆਂ ਨੇ ਦਾਮਨ ਮੇਰਾ ਤਾਰ ਤਾਰ ਕੀਤਾ ਕਿਉ ਉਸ ਦੇ ਨਾਮ ਮੇਰੀ ਹਰ ਇੱਕ ਬਹਾਰ ਹੋਵੇ ਨਜ਼ਰਾਂ ਚੁਰਾ ਕੇ ਜਿਸ ਤੋਂ ਮੈਂ ਬਦਲਿਆ ਸੀ ਰਸਤਾ ਹਰ ਮੋੜ ਤੇ ਹੀ ਉਸ ਦਾ ਹੁਣ ਇੰਤਜ਼ਾਰ ਹੋਵੇ ਕੋਈ ਦੂਰ ਦੂਰ ਤੀਕਰ ਵਿਛ ਜਾਏ ਪਿਆਸ ਬਣ ਕੇ ਕੋਈ ਦੂਰ ਦੂਰ ਤੀਕਰ ਵਿੱਚ ਜਾਈ ਪਿਆਸ ਬਣ ਕੇ ਮੇਰੇ ਪਿਆਰ ਦਾ ਸਮੁੰਦਰ ਜਦ ਬੇਕਰਾਰ ਹੋਵੇ ਉਠਾਂ ਮੈਂ ਚਿੰਗ ਪਾਲਾ ਕੋਈ ਚਿਰਾਗ ਬਾਲਾ ਖਬਰੇ ਹਵਾ ਦਾ ਝੌਂਕਾ ਕੋਈ ਬੇਕਰਾਰ ਹੋਵੇ ਆਵੇ ਉਹ ਮੇਰਾ ਪਿਆਰਾ ਮੇਰੀ ਅੱਖ ਦਾ ਸਿਤਾਰਾ ਮੇਰੀ ਨਿਗਾਹ ਤੋਂ ਪਾਸੇ ਇਹ ਅੰਧਕਾਰ ਹੋਵੇ ਨਦੀਆਂ ਉਤਾਰ ਲਈਆਂ ਉਹਨੇ ਕੈਨਵਸ ਤੇ ਬੜੀਆਂ ਨਦੀਆਂ ਉਤਾਰ ਲਈਆਂ ਉਹਨੇ ਕੈਨਵਸ ਤੇ ਬੜੀਆਂ ਪਰ ਹਾਈ ਪਿਆਸ ਦੇਣਾ ਮੂਰਤ ਉਤਾਰ ਹੋਵੇ ਪਿਆਸ ਦੇਣਾ ਮੂਰਤ ਉਤਾਰ ਹੋਵੇ ਧੰਵਾਦ ਤੇ ਵੀ ਗ਼ਜ਼ਲ ਮੈਂ ਇਸ਼ਕ ਕਮਾਇਆ ਹੈ ਅਦਬੀ ਵੀ ਰੂਹਾਨੀ ਵੀ ਮੈਂ ਇਸ਼ਕ ਕਮਾਇਆ ਹੈ ਅਦਬੀ ਵੀ ਰੂਹਾਨੀ ਵੀ ਕਦੇ ਆਖ ਸੁਖਨ ਮੈਨੂੰ ਕਦੇ ਆਖ دیਵਾਨੀ ਵੀ ਮੈਂ ਜ਼ੁਲਮ ਹਰਾਉਣਾ ਸੀ ਨੇਰਾ ਰੁਸ਼ਨਾਉਣਾ ਸੀ ਮੇਰੇ ਹੱਥਾਂ ਨੇ ਚੁੱਕੀ ਤਲਵਾਰ ਵੀ ਕਾਨੇ ਵੀ ਕਦੇ ਖੁਸ਼ਬੂ ਸੰਦਲ ਦੀ ਕਦੇ ਅੱਗ ਹ ਜੰਗਲ ਦੀ ਮੌਜੂਦ ਮੇਰੇ ਅੰਦਰ ਜੰਡੇ ਵੀ ਪਵਾਨੀ ਵੀ ਸੂਰਜ ਦੀ ਧੁੱਪ ਵਰਗਾ ਰੁੱਖਾਂ ਦੀ ਛਾਂ ਵਰਗਾ ਯਾ ਰੱਬ ਮੈਂ ਲਿਖ ਦੇਵਾਂ ਕੋਈ ਗੀਤ ਲਾਸਾਨੀ ਵੀ ਉਮਰਾ ਦੀ ਸ਼ਾਮ ਟਲੀ ਯਾਦਾਂ ਦੀ ਜੋਤ ਬਲੀ ਅੱਖਾਂ ਚੋਂ ਉਮੜ ਆਏ ਬਚਪਨ ਵੀ ਜਵਾਨੀ ਵੀ ਤੂੰ ਜ਼ਖਮ ਜੋ ਦਿੱਤੇ ਸੀ महफूज ने दिल अंदर मैं सामभ के रखी है वो गल गानी भी मैं सामभ के रखी है वो गल गानी भी धन्यवाद चौवीवी गजल है मेरा नाजुक मिजाज मिल जावे मेरे दुख दा इलाज मिल जावे मेरा नाजुक मिजाज मिल जावे ਮੇਰੇ ਦੁਖ ਦਾ ਇਲਾਜ ਮਿਲ ਜਾਵੇ ਤਾਜ ਛੱਲੇ ਜੋ ਤੇਰੇ ਮਸਤਕ ਦੀ ਕਾਸ਼ ਕਿਤਿਉ ਉਹ ਤਾਜ ਮਿਲ ਜਾਵੇ ਇਹ ਤਾਂ ਮੇਲਾ ਹੈ ਬੁੱਤ ਪ੍ਰਸਤਾਨ ਦਾ ਕਿਥੋ ਬੰਦਾ ਨਵਾਜ਼ ਮਿਲ ਜਾਵੇ ਕਿਉਂ ਉਹ ਬੁੱਤਾਂ ਦੀ ਆਰਤੀ ਗਾਵੇ ਜਿਹਨੂੰ ਰੂਹਾਂ ਦਾ ਰਾਜ ਮਿਲ ਜਾਵੇ ਕੋਈ ਲੱਭਦਾ ਸਲੀਬ ਜੰਗਲ ਚੋਂ ਕੋਈ ਕਹਿੰਦਾ ਹੈ ਸਾਜ਼ ਮਿਲ ਜਾਵੇ ਚੀਕਾਂ ਕੁਕਾਂ ਦੇ ਇਸ ਯੁੱਗ ਚੋਂ ਕੋਈ ਕਾਸ਼ ਨਗਮਾ ਨਵਾਜ਼ ਮਿਲ ਜਾਵੇ ਕੌਣ ਤਖਤਾਂ ਦੀ ਫਿਰ ਤਲਬ ਕਰਦਾ ਜੇ ਮੁਹੱਬਤ ਦਾ ਤਾਜ ਮਿਲ ਜਾਵੇ ਕੌਣ ਤਖਤਾਂ ਦੀ ਫਿਰ ਤਲਬ ਕਰਦਾ ਜੇ ਮੁਹੱਬਤ ਦਾ ਤਾਜ ਮਿਲ ਜਾਵੇ ਧੰਵਾਦ 25ਵੀਂ ਗਜ਼ਲ ਹੈ ਮੈਂ ਆਪਣੇ ਦਿਲ ਦੇ ਸ਼ੀਸ਼ੇ ਨੂੰ ਸਲਾਮਤ ਕਿਸ ਤਰ੍ਹਾਂ ਰੱਖਾਂ ਐ ਸ਼ਿਬਲੀ ਤੇਰਿਆਂ ਫੁੱਲਾਂ ਦੀ ਇੱਜ਼ਤ ਕਿਸ ਤਰ੍ਹਾਂ ਰੱਖਾਂ ਮੈਂ ਜਿਸ ਨੂੰ ਆਖਿਆ ਸੂਰਜ ਤੂੰ ਉਸ ਨੂੰ ਚਾੜਤਾ ਸੂਲੀ ਮੈਂ ਜਿਸ ਨੂੰ ਆਖਿਆ ਸੂਰਜ ਤੂੰ ਉਸ ਨੂੰ ਚਾੜਤਾ ਸੂਲੀ ਇਹਨਾਂ ਬਲਦੇ ਚਿਰਾਗਾਾਂ ਦੀ ਹਿਫਾਜ਼ਤ ਕਿਸ ਤਰ੍ਹਾਂ ਰੱਖਾਂ ਮੇਰੇ ਅੰਦਰ ਯਸ਼ੋਦਾ ਸਿਸਕ ਦੀ ਤੇ ਵਿਲਕ ਦਾ ਰਾਹੁਲ ਮੇਰੇ ਅੰਦਰ ਯਸ਼ੋਦਾ ਸਿਸਕ ਦੀ ਤੇ ਵਿਲਕ ਦਾ ਰਾਹੁਲ ਮੈਂ ਬਾਹਰੋਂ ਬੁੱਧ ਹੋਵਣ ਦੀ ਮਹਾਰਤ ਕਿਸ ਤਰ੍ਹਾਂ ਰੱਖਾਂ ਮੈਂ ਫੁੱਲਾਂ तितਲੀਆਂ ਚੋਂ ਰੱਬ ਦਾ دیدار ਕੀਤਾ ਹੈ ਇਹਨਾਂ ਮਰਮਰ ਦੇ ਬੁੱਤਾਂ ਵਿੱਚ عقੀਦਤ ਕਿਸ ਤਰ੍ਹਾਂ ਰੱਖਾਂ ਉਡੀਕੇ ਬਿਫਰਿਆ ਦਰਿਆ ਤੇ ਬੇਬਲ ਹੈ ਘੜਾ ਕੱਚਾ ਉਡੀਕੇ ਬਿਫਰਿਆ ਦਰਿਆ ਤੇ ਬੇਬਲ ਹੈ ਘੜਾ ਕੱਚਾ ਮੈਂ ਇਹਨਾਂ ਵਲਗਾਂ ਦੇ ਸੰਗ ਮੁਹੱਬਤ ਕਿਸ ਤਰ੍ਹਾਂ ਰੱਖਾਂ महक उठया है मेरे मन च एक गुंचा मोहब्बत का महक उठिया है मेरे मन च एक गुंचा मोहब्बत का हवाव तो छुपा के ए हकीकत किस तरह रखा हवाव तो छुपा के ए हकीकत किस तरह रखा धन्यवाद छब्बीवी गजल है ਤੂੰ ਨਜ਼ਰ 'ਚ ਇਸ ਨੂੰ ਸਮੇਟ ਲੈ ਕੀ ਇਹ ਰੰਗ ਖੁਸ਼ਬੂ ਬਹਾਰ ਕੀ ਤੂੰ ਨਜ਼ਰ 'ਚ ਇਸ ਨੂੰ ਸਮੇਟ ਲੈ ਕੀ ਇਹ ਰੰਗ ਖੁਸ਼ਬੂ ਬਹਾਰ ਕੀ ਖਰੇ ਕਦ ਬਦਲ ਲਈ ਅੱਖੀਆਂ ਇਸ ਰੁੱਤ ਦਾ ਇਤਬਾਰ ਕੀ ਉਹ ਜੋ ਸਬਜ਼ ਰੁੱਤ ਲਈ ਸੀ ਤੜਪਦਾ ਉਹਨੂੰ ਅੱਜ ਹਵਾਵਾਂ ਨੇ ਆਖਿਆ ਤੇਰਾ ਪੱਤਾ ਪੱਤਾ ਹੈ ਬਲ ਰਿਆ ਤੈਨੂੰ ਗਲ ਨੂੰ ਲਾਵੇ ਬਹਾਰ ਕੀ ਕੋਈ ਫੁੱਲ ਦੱਸੇ ਕੇ ਰੰਗ ਕੀ ਕੋਈ ਭੌਰ ਦੱਸੇ ਸੁਗੰਧ ਕੀ ਤੁਸੀਂ ਮੈਥੋਂ ਪੁੱਛਦੇ ਹੋ ਕਿਉਂ ਪਲਾ ਇਹ ਮੁਹੱਬਤਾਂ ਦਾ ਖੁਮਾਰ ਕੀ ਅੱਜ ਇਮਤਿਹਾਨ ਹੈ ਇਸ਼ਕ ਦਾ ਮੇਰੇ ਸੱਚ ਦਾ ਮੇਰੇ ਸਿੱਧਕ ਦਾ ਮੈਨੂੰ ਅਗ ਦੀ ਲਹਿਰ ਤੇ ਤਰਨ ਦੇ ਮੈਥੋਂ ਪੁੱਛ ਨਾ ਤੂੰ ਉਸ ਪਾਰ ਕੀ ਪਰ ਰੱਖ ਤੂੰ ਰਿਸ਼ਤੇ ਇਹ ਆ ਕਾਗਜ਼ੀ ਪਰ ਰੱਖ ਤੂੰ ਰਿਸ਼ਤੇ ਇਹ ਕਾਗਜ਼ੀ ਮੇਰਾ ਇਸ਼ਕ ਅਥਰਾ ਤੇ ਆਤਿਸ਼ੀ ਕੋਈ ਅਗਨ ਮਨ ਵਿੱਚ ਸੁਲਗਦੀ ਇਸ ਅਗਨ ਦਾ ਇਤਬਾਰ ਕੀ ਇਹ ਜੋ ਟੇਕਿਆ ਮੇਰੀ ਸ਼ਾਖ ਤੇ ਮੈਂ ਦੁਆ ਕਰਾਂ ਇਹਦੇ ਵਾਸਤੇ ਇਹਨੂੰ ਇਲਮ ਹੋਵੇ ਨਾ ਉਮਰ ਪਰ ਕਿਨੂੰ ਚੁਬਨ ਕਹਿੰਦੇ ਨੇ ਖਾਰ ਕੀ ਇਹਨਾਂ ਕੋਲ ਪਰ ਨਾ ਉਡਾਨ ਹੈ ਇਹਨਾਂ ਕੋਲ ਪਰ ਨਾ ਉਡਾਨ ਹੈ ਬਸ ਬੇਬਸੀ ਦਾ ਜਹਾਨ ਹੈ ਇਹ ਜੋ ਪਿੰਜਰੇ ਵਿੱਚ ਪੜ ਰਹੇ ਇਹ ਬੋਟ ਹੋਣ ਉਡਾਰੀ ਕੀ ਇਹ ਜੋ ਪਿੰਜਰੇ ਚ ਪਲ ਰਹੇ ਇਹ ਬੋਟ ਹੋਣ ਉਡਾਰੀ ਕੀ ਧੰਵਾਦ ਸਤਿਮਈ ਗਜ਼ਲੇ ਤੂੰ ਜਿਵੇਂ ਖਿੜਦਾ ਹਂ ਹਰ ਮੌਸਮ ਚ ਮੇਰੇ ਵਾਸਤੇ ਤੂੰ ਜਿਵੇਂ ਖਿੜਦਾ ਹਂ ਹਰ ਮੌਸਮ ਚ ਮੇਰੇ ਵਾਸਤੇ ਉਮਰ ਪਰ ਵਰਸਾਂਗੀ ਮੈਂ ਵੀ یوں ਹੀ ਤੇਰੇ ਵਾਸਤੇ ਮੋਪਰੇ ਅੱਖਰ ਜੋ ਲਿਖਦਾ ਹਾਂ ਤੂੰ ਮੇਰੇ ਵਾਸਤੇ ਦੀਵਿਆਂ ਦੀ ੜ ਹੈ ਇਹ ਤਾਂ ਹਨੇਰੀ ਵਾਸਤੇ ਜਦ ਨਾ ਸੂਰਜ ਤੋਂ ਮਿਟੇ ਮੇਰੇ ਮੁਕੱਦਰ ਦਾ ਹਨੇਰ ਤੇਰੇਆਂ ਨੈਣਾਂ ਚ ਵੇਖਾਂ ਮੈਂ ਸਵੇਰੇ ਵਾਸਤੇ ਮੈਂ ਰੁਮਕ ਆਪਣੀ ਤੇ ਤੇਰੀ ਪੱਤ ਥਿਰਕ ਦੇ ਵੇਖਣੀ ਮੈਂ ਰੁਮਕ ਆਪਣੀ ਚ ਤੇਰੀ ਪੱਤ ਥਿਰਕ ਦੇ ਵੇਖਣੀ ਮੈਂ ਨਹੀਂ ਮੰਗਦੀ ਕੋਈ ਡਾਲੀ ਬਸੇਰੇ ਵਾਸਤੇ ਜਿੱਥੇ ਤੇਰਾ ਜੀ ਕਰੇ ਤੂੰ ਲਿਸ਼ਕ ਮੇਰੇ ਸੂਰਜਾ ਰੱਖਵੀ ਰੱਖੀ ਕੋਈ ਪਰ ਕਿਰਨ ਮੇਰੇ ਵਾਸਤੇ ਤਨਬਾਦ 28 ਗਜ਼ਲ ਜ਼ੰਜੀਰ ਉਸਤੇ ਪੈਰਦੀ ਫੁੱਲਾਂ ਚ ਟਲ ਗਈ ਜ਼ੰਜੀਰ ਉਸਤੇ ਪੈਰਦੀ ਫੁੱਲਾਂ ਚ ਟਲ ਗਈ ਤੇਰੀ ਸਪਰਸ਼ ਨਾਲ ਹੀ ਮੂਰਤ ਬਦਲ ਗਈ شدت ਸੀ ਇਹਨੀ ਸ਼ੌਕ ਵਿੱਚ ਹਸਤੀ ਪਿਗਲ ਗਈ ਤੇ ਬੂੰਦ ਬੂੰਦ ਆਪਣੇ ਸਾਗਰ ਚ ਰਲ ਗਈ ਇੱਕ ਦਿਨ ਉਹ ਖੇਡ ਖੇਡ ਵਿੱਚ ਨੀਵਾ ਕੀ ਹੋ ਗਿਆ ਕਿ ਬਸ ਉਸ ਆਕਾਸ਼ ਨੂੰ ਧਰਤੀ ਨਿਗਲ ਗਈ ਅਗਨੀ ਦਾ ਲਣਾ ਤਾਂ ਸੀ ਮੇਰੀ ਹੀ ਸਾਖ ਤੇ ਸੁਲਗਣ ਜਈ ਕਿਉਂ ਤੇਰੀਆਂ ਛਾਵਾਂ ਚ ਰਲ ਗਈ ਹੁਣ ਤਾਂ ਗੁਲਾਬ ਤਿਤਲੀਆਂ ਦੇ ਖੰਭ ਨੋਚਦੇ ਹੁਣ ਤਾਂ ਗੁਲਾਬ ਤਿਤਲੀਆਂ ਦੇ ਖੰਭ ਨੋਚਦੇ ਹੈ ਕਿਸ ਕਦਰ ਇਸ ਬਾਗ ਦੀ ਫਿਤਰਤ ਬਦਲ ਗਈ ਮੇਰੇ तमाम ਰੰਗ ਜਦ ਤੁਪਾਂ ਨੇ ਖੋਲ੍ਹੇ ਮੇਰੇ तमाम ਰੰਗ ਜਦ ਤੁਪਾਂ ਨੇ ਖੋਲ੍ਹੇ ਉਸ ਦੀ ਮਹਿਕ ਬਗਾਨੀਆਂ ਪੌਣਾ ਚ ਰਲ ਗਈ ਉਸ ਦੀ ਮਹਿਕ ਬਗਾਨੀਆਂ ਪੌਣਾ ਚ ਰਲ ਗਈ ਧੰਨਵਾਦ ਉਹ ਨਤੀ ਮੀ ਗਜ਼ਲ ਹੈ टप ਗਈ ਰਾਹਾਂ ਦੀ ਮੈਂ ਹਰ ਇੱਕ ਨਦੀ टप ਗਈ ਰਾਹਾਂ ਦੀ ਮੈਂ ਹਰ ਇੱਕ ਨਦੀ ਪਰ ਤੇਰੀ ਇੱਕ ਹਿੰਜਨਾ ਟੱਪੀ ਗਈ ਉਸ ਤਰਫ ਸੀ ਰਿਸ਼ਤਿਆਂ ਦਾ ਪਰਮ ਜਲ ਉਸ ਤਰਫ ਸੀ ਰਿਸ਼ਤੇ ਆਂ ਦਾ ਭਰਮ ਜਲ ਇਸ ਤਰਫ ਸੀ ਜ਼ਿੰਦਗੀ ਦੀ ਤਿਸ਼ਨਗੀ ਬਾਂਸਾਂ ਦੇ ਜੰਗਲ ਚੋਂ ਜਦ ਲੰਘਣਾ ਪਿਆ ਲਾਲਈ ਸੀਨੇ ਨੂੰ ਕੁੱਟ ਕੇ ਬੰਸਰੀ ਇਸ ਕਦਰ ਖਾਮੋਸ਼ ਸੀ ਸਾਰਾ ਖਲਾ ਉਸਦੀ ਇੱਕ ਸਿਸਕੀ ਹੀ ਟੂਣਾ ਕਰ ਗਈ ਦੂਜਿਆਂ ਲਈ ਆਇਨੇ ਬਣਦੇ ਰਹੇ ਦੂਜਿਆਂ ਲਈ ਆਇਨੇ ਬਣਦੇ ਰਹੇ ਵੇਖਿਆ ਨਾ ਆਪਣਾ ਚਿਹਰਾ ਕਦੀ ਵਕਤ ਦੀ ਛਾਤੀ 'ਚ ਕੰਡਾ ਚੁਭ ਗਿਆ ਤੋੜਿਆ ਜਦ ਫੁੱਲ ਮੈਂ ਤੇਰੇ ਲਈ ਇੱਕੋ ਅੱਖਰ ਲਿਖਿਆ ਤੇਰੇ ਨਾਮ ਦਾ ਇੱਕੋ ਅੱਖਰ ਲਿਖਿਆ ਤੇਰੇ ਨਾਮ ਦਾ ਕਾਗਜ਼ਾਂ ਤੇ ਧੁੱਪ ਜਹੀ ਚੜ ਗਈ ਕਾਗਜ਼ਾਂ ਤੇ ਧੁੱਪ ਜਹੀ ਚੜ ਗਈ ਧਨਵਾਦ ਅਗਲੀ ਗਜ਼ਲ ਹੈ ਜਿਸਮ ਦੀ ਕੈਦ ਚੋਂ ਬਰੀ ਕਰ ਦੇ ਮੈਨੂੰ ਕਤਰੇ ਤੋਂ ਹੁਣ ਨਦੀ ਕਰ ਦੇ ਜਿਸਮ ਦੀ ਕੈਦ ਚੋਂ ਬਰੀ ਕਰ ਦੇ ਮੈਨੂੰ ਕਤਰੀ ਤੋਂ ਹੁਣ ਨਦੀ ਕਰ ਦੇ ਇਹਨਾਂ ਫੁੱਲਾਂ ਦਾ ਕੀ ਪਰੋਸਾ ਹੈ ਮੈਨੂੰ ਮਹਿਕਾਂ ਦੇ ਹਾਂ ਦੀ ਕਰ ਦੇ ਮੇਰੀ ਮਿੱਟੀ ਦੀ ਤੜਪ ਤੱਕਣੀ ਤਾਂ ਮੇਰੀ ਮਿੱਟੀ ਦੇ ਤੜਪ ਤੱਕਣੀ ਤਾਂ ਆਪਣੀ ਬਾਰਿਸ਼ ਨੂੰ ਮੁਲਤਵੀ ਕਰ ਦੇ ਇਸ ਟਹਿਣੀ ਤੇ ਫੁੱਲ ਖਿੜਾ ਦਾਤਾ ਇਸ ਟਾਣੀ ਤੇ ਫੁੱਲ ਖਿੜਾ ਦਾਤਾ ਇਹਨੂੰ ਮਮਤਾ ਦੀ ਮੂਰਤੀ ਕਰ ਦੇ ਇਹਨੂੰ ਮਮਤਾ ਦੀ ਮੂਰਤੀ ਕਰ ਦੇ ਧੰਨਵਾਦ 31ਵੀਂ ਗਜ਼ਲ ਹੈ ਚਲੋ ਇਹ ਬਜ਼ਮ ਅਜੋਸ ਨਜ਼ਮ ਦੇ ਹੀ ਨਾਮ ਹੋ ਜਾਵੇ ਚਲੂਈ ਬਜ਼ਮ ਅਜੋ ਸਨਜ਼ਮ ਦੇ ਹੀ ਨਾਮ ਹੋ ਜਾਵੇ ਤੇ ਉਸ ਨੂੰ ਗੁਣਗੁਣਾਉਂਦੇ ਹੀ ਸੁਬਾ ਤੋਂ ਸ਼ਾਮ ਹੋ ਜਾਵੇ ਉਹਦੇ ਨਿਰਮਲ ਜਲਾ ਨੂੰ ਯਾ ਖੁਦਾਇਆ ਦਾਗ ਨਾ ਲੱਗੇ ਕਿ ਮੇਰੀ ਪਿਆਸ ਜੇ ਹੁੰਦੀ ਹੈ ਲਖ ਬਦਨਾਮ ਹੋ ਜਾਵੇ ਉਹ ਕਾ ਦਾ ਇਸ਼ਕ ਲੋਕੋ ਹੁਸਨ ਦਾ ਜੋ ਮੁੱਲ ਨਾ ਪਾਵੇ ਉਹ ਕਦਾ ਹੁਸਨ ਜੋ ਬਾਜ਼ਾਰ ਵਿੱਚ ਨੀਲਾਮ ਹੋ ਜਾਵੇ ਖੁਦਾਇਆ ਇਸ਼ਕ ਮੇਰੇ ਦੀ ਕਦੇ ਵੀ ਲਿਸ਼ਕ ਨਾ ਜਾਵੇ ਕਿ ਮੇਰੀ ਉਮਰ ਦੀ ਹਰ ਧੁੱਪ ਇਸ ਦੇ ਨਾਮ ਹੋ ਜਾਵੇ ਜੇ ਮੇਰੀ ਜਾਨ ਨਹੀਂ ਸ਼ਾਮਿਲ ਮੇਰਾ ਈਮਾਨ ਨਹੀਂ ਸ਼ਾਮਿਲ ਖੁਦਾਇਆ ਇਸ਼ਕ ਮੇਰਾ ਜਗ ਤੇ ਨਾ ਕਾਮ ਹੋ ਜਾਵੇ ਕਦੇ ਵੀ ਪੁੰਨਿਆਂ ਦੇ ਚੰਨ ਤੇ ਇਲਜ਼ਾਮ ਨਾ ਆਇਆ ਕਦੇ ਵੀ ਪੁੰਨਿਆਂ ਦੇ ਚੰਨ ਤੇ ਇਲਜ਼ਾਮ ਨਾ ਆਇਆ ਸਮੁੰਦਰ ਚੋਂ ਲਹਿ ਰੁੱਠੇ ਤੇ ਬਸ ਬਦਨਾਮ ਹੋ ਜਾਵੇ ਨਾ ਇਹ ਮੈਂ ਗਲਤ ਕੀਰਿਆ ਕਰ ਅੱਖ ਚੋਂ ਮੋਤੀ ਨਾ ਹੀ ਮਿੰਗ ਗਲ ਗਲਤੀ ਕੀ ਰਿਆ ਕਰ ਅੱਖ ਚੋ ਮੋਤੀ ਉਹ ਸੈਸਸਤੀ ਹੋ ਜਾਂਦੀ ਹੈ ਕਿ ਜਿਹੜੀ ਆਮ ਹੋ ਜਾਵੇ ਤੇਰਾ ਪੁਰਨੂਰ ਚਿਹਰਾ ਹੀ ਸਿਲਾ ਹੈ ਇਸ਼ਕ ਮੇਰੇ ਦਾ ਤੇਰਾ ਪੁਰਨੂਰ ਚਿਹਰਾ ਹੀ ਸਿਲਾ ਹੈ ਇਸ਼ਕ ਮੇਰੇ ਦਾ ਤੇਰਾ ਹੌਕਾ ਤਾਂ ਮੇਰੇ ਇਸ਼ਕ ਤੇ ਇਲਜ਼ਾਮ ਹੋ ਜਾਵੇ ਕਦੇ ਮਰ ਮਰ ਕੇ ਬਣਦੀ ਹੈ ਮਸਾਂ ਇੱਕ ਸਤਰ ਕਵਿਤਾ ਦੀ ਕਦੇ ਮਰ ਮਰ ਕੇ ਬਣਦੀ ਹੈ ਮਸਾਂ ਇੱਕ ਸਤਰ ਕਵਿਤਾ ਦੀ ਕਦੇ ਇਉਂ ਉਤਰਦੀ ਹੈ ਜਿਸ ਤਰ੍ਹਾਂ ਇਲਹਾਮ ਹੋ ਜਾਵੇ ਕਦੇ ਇਉਂ ਉਤਰਦੀ ਹੈ ਜਿਸ ਤਰ੍ਹਾਂ ਇਲਹਾਮ ਹੋ ਜਾਵੇ ਧੰਨਵਾਦ ਬੱਤੀਵੀਂ ਗਜ਼ਲ ਕਿਸ ਤਰ੍ਹਾਂ ਦੀ ਰੁੱਤ ਸੀ ਸਭ ਬੇਵਫਾ ਹੁੰਦੇ ਗਏ ਕਿਸ ਤਰ੍ਹਾਂ ਦੀ ਰੁੱਤ ਸੀ ਸਭ ਬੇਵਫਾ ਹੁੰਦੇ ਗਏ ਹੌਲੀ ਹੌਲੀ ਬਿਰਖ ਦੇ ਪੱਤੇ ਜੁਦਾ ਹੁੰਦੇ ਗਏ ਕਰ ਗਏ ਕਿੰਨਾ ਸਫਰ ਨਾਜ਼ੁਕ ਜਏ ਉਹ ਲੋਕ ਵੀ ਕਰ ਗਏ ਕਿੰਨਾ ਸਫਰ ਨਾਜ਼ੁਕ ਜਏ ਉਹ ਲੋਕ ਵੀ ਪਾਣੀਓ ਪੱਥਰ ਹੋਏ ਪੱਥਰੋਂ ਖੁਦਾ ਹੁੰਦੇ ਗਏ ਪਹਿਲਾਂ ਸਾਨੂੰ ਹਮ ਕਲਮ ਫਿਰ ਖਾਬ ਤੇ ਫਿਰ ਇੱਕ ਪਰਮ ਹੌਲੀ ਹੌਲੀ ਜ਼ਿੰਦਗੀ ਚੋਂ ਲਾਪਤਾ ਹੁੰਦੇ ਗਏ ਮੇਰਿਆਂ ਸ਼ੇਰਾਂ ਚ ਜਿਉਂ-ਜਿਉਂ ਜ਼ਿਕਰ ਵਧਿਆ ਚੰਨ ਦਾ ਤੜਪ ਉੱਠੀਆਂ ਕਾਲਖਾਂ ਨੇਰੇ ਖਫਾ ਹੁੰਦੇ ਗਏ ਫੈਲੀਆਂ ਛਾਵਾਂ ਖਿੜੇ ਗੁੰਚੇ ਤੇ ਕਲੀਆਂ ਟਹਿਕੀਆਂ ਫੈਲੀਆਂ ਛਾਵਾਂ ਖਿੜੇ ਗੁੰਚੇ ਤੇ ਕਲੀਆਂ ਟਹਿਕੀਆਂ ਮਾਂ ਅਸੀਸਾਂ ਹੋ ਗਈ ਬੱਚੇ ਦੁਆ ਹੁੰਦੇ ਗਏ ਮਾਂ ਅਸੀਸਾਂ ਹੋ ਗਈ ਬੱਚੇ ਦੁਆ ਹੁੰਦੇ ਗਏ ਧਨਵਾ ਅਗਲੀ ਗਜ਼ਲ ਹੈ ਕਿਵੇਂ ਰੱਖਿਓ ਮੇਰੇ ਸੰਗ ਵਫਾ ਦਾ ਸਿਲਸਿਲਾ ਕੋਈ ਕਿਵੇਂ ਰਖੀ ਉਹ ਮੇਰੇ ਸੰਗ ਵਫਾ ਦਾ ਸਿਲਸਿਲਾ ਕੋਈ ਮੈਂ ਜਿਉਂਦੀ ਤੜਪਦੀ ਕਾਇਆ ਉਹ ਮਿੱਟੀ ਦਾ ਖੁਦਾ ਕੋਈ ਕਈ ਉਮਰਾਂ ਤੇਰੇ ਲਾਰੇ ਦੀ ਧੁੱਪ ਵਿੱਚ ਤੜਪਿਆ ਕੋਈ ਤੂੰ ਨਹੀਂ ਬਰਸਿਆ ਤੇ ਅੰਤ ਪੱਥਰ ਹੋ ਗਿਆ ਕੋਈ ਅਜੇ ਵੀ ਟਸਕਦਾ ਹੈ ਜ਼ਖਮ ਵਾਂਗ ਕਾਲਜੇ ਅੰਦਰ ਅਜੇ ਵੀ ਟਸਕਦਾ ਹੈ ਜ਼ਖਮ ਵਾਂਗ ਕਾਲਜੇ ਅੰਦਰ ਕਿਵੇਂ ਅੱਖਾਂ ਕੇ ਉਸ ਦੇ ਨਾਲ ਨਾ ਹੁਣ ਵਾਸਤਾ ਕੋਈ ਜਦੋਂ ਵੀ ਵੇਖਦੀ ਹਾਂ ਫੁੱਲ ਤੇ ਬੈਠੀ ਕੋਈ ਤਿਤਲੀ ਉਸੇ ਪਲ ਜਾਗ ਉਠੇ ਮੇਰੀ ਰੂਹ ਚੋਂ ਹਾਦਸਾ ਕੋਈ ਮੁਹੱਬਤ ਵਿੱਚ ਤਾਂ ਦੋ ਰੂਹਾਂ ਪਿਗਲ ਕੇ ਇੱਕ ਹੁੰਦੀਆਂ ਨੇ ਤੂੰ ਜਿਸ ਨੂੰ ਪਾਰ ਕਰ ਲਏਂਗਾ ਨਹੀਂ ਇਹ ਮਰਹਲਾ ਕੋਈ ਕਿਵੇਂ ਸੰਭਾਵੇਂ ਖਿੰਡ-ਖਿੰਡ ਜਾਂਦੀਆਂ ਸਤਰੰਗੀਆਂ ਰਿਸ਼ਮਾਂ ਮੇਰੀ ਚੁੰਨੀ ਚ ਟੁਕੜਾ ਚੰਨ ਦਾ ਜਿਉ ਲੁਕ ਗਿਆ ਕੋਈ ਮੇਰੀ ਚੁੰਨੀ ਤੇ ਟੁਕੜਾ ਚੰਦ ਦਾ ਜਿਉ ਲੁਕ ਗਿਆ ਕੋਈ ਧੰਵਾਦ ਅਗਲੀ ਗਜ਼ਲ ਹੈ ਹੋ ਗਿਆ ਹੈ ਸਮਾਂ ਤੇਰੀ ਪਰਬਾਤ ਦਾ ਹੋ ਗਿਆ ਹੈ ਸਮਾਂ ਤੇਰੀ ਪਰਬਾਤ ਦਾ ਮੈਂ ਸਿਤਾਰਾ ਅਖੀਰੀ ਤੇਰੀ ਰਾਤ ਦਾ ਤੁਰ ਗਿਆ ਪੇਤ ਲੈ ਕੇ ਮੇਰੀ ਪਿਆਸ ਦਾ ਓਸੀ ਧੋਖਾ ਜਿਹਾ ਕੋਈ ਬਰਸਾਤ ਦਾ ਇਸ ਪਿਆਲੇ ਨੂੰ ਚੁੰਮੇਗਾ ਉਹੀ ਬ셔 ਇਸ ਪਿਆਲੇ ਨੂੰ ਚੁੰਮੇਗਾ ਉਹੀ ਬ셔 ਜਿਦੇ ਸੀਨੇ ਚ ਦਿਲ ਹੋ ਸੁਖਰਾਤ ਦਾ ਮੇਰੀ ਰੂਹ ਕੋਲ ਇਨਾ ਕਦੋਂ ਵਕਤ ਹੈ ਕੇ بدن ਊੜ ਕੇ ਸੌਂ ਜਾਏ ਰਾਤ ਦਾ ਮੈਂ ਤੜਪਾਂ ਕਿਸੇ ਤਪ ਰਹੀ ਦਰਦ ਦੀ ਤੇ ਉਹ ਲਾਰਾ ਹੈ ਸਾਵਣ ਦੀ ਬਰਸਾਤ ਦਾ ਕੋਈ ਇਕਮ ਤੂੰ ਪੁੰਨਿਆਂ ਦਾ ਚੰਨ ਹੋ ਗਿਆ ਕੋਈ ਇਕਮ ਤੂੰ ਪੁੰਨਿਆਂ ਦਾ ਚੰਨ ਹੋ ਗਿਆ ਇਹ ਅਸਰ ਹੈ ਮੁਹੱਬਤ ਦੀ ਇੱਕ ਝਾਤ ਦਾ ਜ਼ਿੰਦਗਾਨੀ ਸਫਰ ਦਰ ਸਫਰ ਹੋ ਗਈ ਜ਼ਿੰਦਗਾਨੀ ਸਫਰ ਦਰ ਸਫਰ ਹੋ ਗਈ ਫਰਕ ਬਚਿਆ ਨ ਕੋਈ ਵੀ ਦਿਨ ਰਾਤ ਦਾ ਫਰਕ ਬਚਿਆ ਨ ਕੋਈ ਵੀ ਦਿਨ ਰਾਤ ਦਾ ਧੰਨਵਾਦ ਪੰਤੀ ਮੀ ਗਜ਼ਲ ਹੈ ਇੱਕੋ ਹੀ ਰਾਤ ਵਿੱਚ ਉ ਕਿੰਨਾ ਹਸੀਨ ਹੋਇਆ ਇੱਕੋ ਹੀ ਰਾਤ ਵਿੱਚ ਉਹ ਕਿੰਨਾ ਹਸੀਨ ਹੋਇਆ ਕੱਲ ਤੱਕ ਸੀ ਖਾਬ ਮੇਰਾ ਤੇ ਅੱਜ ਯਕੀਨ ਹੋਇਆ ਮੇਰੇ ਨਾਲ ਨਾਲ ਉਸ ਨੇ ਕਿੰਨੇ ਮੁਕਾਮ ਵੇਖੇ ਕਦੇ ਹਮ ਆਕਾਸ਼ ਮੇਰਾ ਕਦੇ ਹਮ ਜ਼ਮੀਨ ਹੋਇਆ ਮੈਂ ਖੁਦ ਹੀ ਨੋਚ ਦਾਂਗੀ ਸ਼ਖ ਖਾਨ ਤੋਂ ਪਤ ਆਪਣੇ ਸਾਇਆ ਕਦੇ ਜੀ ਮੇਰਾ ਤੇਰੀ ਤੋਹਨ ਹੋਇਆ ਇਹ ਕਿਸ ਨੇ ਵੇਖਿਆ ਹੈ ਵਗਦੀ ਨਦੀ ਦਾ ਚਿਹਰਾ ਲਹਿਰਾਂ ਨੇ ਲੜਖੜਾਈਆਂ ਪਾਣੀ ਰੰਗੀਨ ਹੋਇਆ ਉਹ ਤੇਰੇ ਘਰ ਦਾ ਬੂਆ ਖੜਕਾ ਕੇ ਮੁੜ ਗਿਆ ਹੈ ਉਹ ਤੇਰੇ ਘਰ ਦਾ ਬੂਆ ਖੜਕਾ ਕੇ ਮੁੜ ਗਿਆ ਹੈ ਤੂੰ ਜਿਸ ਦੇ ਚੇਤਿਆਂ ਵਿੱਚ ਬੈਠਾ ਸੀ ਲੀਨ ਹੋਇਆ ਇਹ ਸ਼ੌਕ ਦਾ ਸਫਰ ਵੀ ਕਿੰਨਾ ਹੈ ਕਾਰਗਰ ਕੇ ਇਹ ਸ਼ੌਕ ਦਾ ਸਫਰ ਵੀ ਕਿੰਨਾ ਹੈ ਕਾਰਗਰ ਕੇ ਮੈਂ ਹੋ ਗਈ ਹਾਂ ਬਿਹਤਰ ਉਹ ਬਿਹਤਰੀਨ ਹੋਇਆ ਦੁੱਖਾਂ ਦਾ ਸੇਕ ਸਹਿ ਕੇ ਹੰਝੂ ਦੀ ਜੂਨ ਪੈ ਕੇ ਹੋਇਆ ਜਦੋਂ ਵੀ ਬੰਦਾ ਇਉਂ ਹੀ ਜ਼ਹੀਨ ਹੋਇਆ ਹੋਇਆ ਜਦੋਂ ਵੀ ਬੰਦਾ ਇਉਂ ਹੀ ਜ਼ਹੀਨ ਹੋਇਆ ਤਨਵੰਤ ਅਗਲੀ ਗਜ਼ਲ ਹੈ ਉਮਰਾਂ ਤੋ ਫਿਰ ਰਹੀ ਸੀ ਬੇਅਰਥ ਬੇਸਹਾਰਾ ਉਮਰਾਂ ਤੋ ਫਿਰ ਰਹੀ ਸੀ ਬੇਅਰਥ ਬੇਸਹਾਰਾ ਮਿਲ ਹੀ ਗਿਆ ਹੈ ਆਖਰ ਇਸ ਲਹਿਰ ਨੂੰ ਕਿਨਾਰਾ ਏ ਦੰ ਹੈ ਹੋਂਦ ਤੇਰੀ ਮੇਰੀ ਜ਼ਿੰਦਗੀ ਚ ਯਾਰਾ ਜਿਵੇਂ ਰਾਤ ਦੇ ਹਨੇਰੇ ਚ ਲਿਸ਼ਕਦਾ ਸਿਤਾਰਾ ਇੱਕ ਇਸ਼ਕ ਸੀ ਮੁਸਾਫਰ ਇੱਕ ਹੁਸਨ منتਜ਼ਰ ਸੀ ਇੱਕ ਪਿਆਸ ਬੇਮੁਹਾਰੀ ਇੱਕ ਨੀਰ ਬੇਕਿਨਾਰਾ ਚੁੰਮ ਲੈ ਤੂੰ ਮੇਰਾ ਮਸਤਕ ਕਰ ਦੇ ਸਿਤਾਰੇ ਰੌਸ਼ਨ ਲਿਖ ਦੇ ਮੇਰਾ ਮੁਕੱਦਰ ਅੱਜ ਆਪ ਤੂੰ ਦੁਬਾਰਾ ਦਿਲ ਜਾਨ ਦਾ ਤੇ ਲਾਈਏ ਇਹ ਜਹਾਨ ਦਾ ਤੇ ਲਾਈਏ ਚਾਨਣ ਮੁਹੱਬਤਾਂ ਦਾ ਮਿਲਦਾ ਨਹੀਂ ਉਦਾਰਾ ਮੇਰੀ ਝੋਲ ਵਿੱਚ ਤੂੰ ਪਾ ਦੇ ਮੇਰਾ ਚੰਨ ਤੇ ਸਿਤਾਰਾ ਮੇਰੀ ਝੋਲ ਵਿੱਚ ਤੂੰ ਪਾ ਦੇ ਮੇਰਾ ਚੰਨ ਤੇ ਸਿਤਾਰਾ ਮੈਂ ਮੰਗਿਆ ਹਤੈ ਤੁਮ ਕਦ ਆਸਮਾਨ ਸਾਰਾ ਮੈਂ ਮੰਗਿਆ ਹੈ ਤੇਤੋਂ ਕਦ ਆਸਮਾਨ ਸਾਰਾ ਧੰਨਵਾਦ ਚਾਲੀ ਮੀ ਗਜ਼ਲ ਉਹਨੂੰ ਚੁੱਕ ਵੀ ਲੈ ਹੁਣ ਖਾਕ ਚੋਂ ਉਹਨੂੰ ਚੁੱਕ ਵੀ ਲੈ ਹੁਣ ਖਾਕ ਚੋਂ ਉਹਦਾ ਦਰਦ ਪੁੱਛ ਉਹਨੂੰ ਪਿਆਰ ਕਰ ਉਹ ਜੋ ਟੁੱਟ ਕੇ ਡਿੱਗਿਆ ਹੈ ਡਾਲ ਤੋਂ ਉਹਦੀ ਜ਼ਿੰਦਗੀ ਨੂੰ ਬਹਾਰ ਕਰ ਉਹ ਤਾਂ ਰੋਸ਼ਨਾਈ ਦੀ ਲੀਕ ਹੈ ਅਤੇ ਰੂਹ ਤੋ ਰੱਬ ਦੀ ਤੀਕ ਹੈ ਉਹ ਤਾਂ ਰੋਸ਼ਨਾਈ ਦੀ ਲੀਕ ਹੈ ਤੇ ਰੂਹ ਤੋ ਰੱਬ ਦੀ ਤੀਕ ਹੈ ਉਹਦੇ ਚਰਨ ਛੋ ਤੇ ਅਸੀਸ ਲੈ ਉਹਦੇ ਨਾਲ ਨਾ ਟਕਰਾਰ ਕਰ ਉਹ ਜ਼ਹੀਨ ਰੁਹਾਂ ਦਾ ਆਇਨਾ ਤੇ ਮਹੀਨ ਸੋਚਾਂ ਦਾ ਵਹਿਣ ਹੈ ਉਹਨੂੰ ਮੋਤੀਆਂ ਵਿੱਚ ਗਿਣ ਕਦੀ ਕਦੀ ਤਾਰੀਆਂ ਚ شمار ਕਰ ਉਹ ਜੋ ਤੇਗ ਹੈ ਤੇਰੇ ਇਸ਼ਕ ਦੀ ਮੈਂ ਵੀ ਦੇਖਣੀ ਕਿੰਜ ਲਿਸ਼ਕਦੀ ਉਹਨੂੰ ਕੱਢ ਲੈ ਦਿਲ ਦੀ ਮਿਆਂ ਚੋਂ ਮੇਰਾ ਰੂਹ ਮੇਰਾ ਦੂਰ ਗਰਦੋ ਗੁਬਾਰ ਕਰ ਉਹਨੂੰ ਕੱਢ ਲੈ ਦਿਲ ਦੀ ਮਿਆਂ ਚੋਂ ਮੇਰਾ ਦੂਰ ਗਰਦੋ ਗੁਬਾਰ ਕਰ ਮੇਰੀ ਖਾਰ ਵਰਗੀ ਤਾਸੀਰ ਜੇ ਕੋਈ ਇਸ 'ਚ ਮੇਰਾ ਕਸੂਰ ਨਾ ਮੇਰੀ ਖਾਰ ਵਰਗੀ ਤਾਸੀਰ ਜੇ ਕੋਈ ਇਸ 'ਚ ਮੇਰਾ ਕਸੂਰ ਨਾ ਜੇ ਮੈਂ ਉਗ ਪਿਆ ਤੇਰੀ ਡਾਲ ਚੋਂ ਮੇਰੇ ਦਰਦ ਨੂੰ ਸਵੀਕਾਰ ਕਰ ਤੇਰੇ ਕੋਲ ਇਲਮ ਹੁਨਰ ਵੀ ਹੈ ਤੇਰੇ ਕੋਲ ਰੱਬੀ ਨਜ਼ਰ ਵੀ ਹੈ ਤੇਰੇ ਕੋਲ ਇਲਮ ਹੁਨਰ ਵੀ ਹੈ ਤੇਰੇ ਕੋਲ ਰੱਬੀ ਨਜ਼ਰ ਵੀ ਹੈ ਮੇਰਾ ਦਰਦ ਨਗਮੇ ਚਟਾਲ ਦੇ ਮੈਨੂੰ ਸੂਲੀਉ ਤੂੰ ਸਿਤਾਰ ਕਰ ਜੇ ਮੈਂ ਬੀਜ ਹਾਂ ਮੈਨੂੰ ਰੋਲ ਦੇ ਜੇ ਮੈਂ ਨੀਰ ਹਾਂ ਮੈਨੂੰ ਡੋਲ ਦੇ ਜੇ ਮੈਂ ਬੀਜ ਹਾਂ ਮੈਨੂੰ ਰੋਲ ਦੇ ਜੇ ਮੈਂ ਨੀਰ ਹਾਂ ਮੈਨੂੰ ਡੋਲ ਦੇ ਮੇਰੀ ਮੁਕਤੀ ਦੇ ਦਰ ਖੋਲ ਦੇ ਮੈਨੂੰ ਇਸ ਤਰ੍ਹਾਂ ਦਾ ਤੂੰ ਪਿਆਰ ਕਰ ਮੇਰੀ ਮੁਕਤੀ ਦੇ ਦਰ ਖੋਲ ਦੇ ਮੈਨੂੰ ਇਸ ਤਰ੍ਹਾਂ ਦਾ ਤੂੰ ਪਿਆਰ ਕਰ ਧੰਨਵਾਦ ਅਗਲੀ ਗ਼ਜ਼ਲ ਹੈ ਕਿਵੇਂ ਪਰਸਮੇਟ ਕੇ ਬਹਿ ਰਹਾ ਕਿਵੇਂ ਪਰਸਮੇਟ ਕੇ ਬਹਿ ਰਹਾ ਕਿਵੇਂ ਭੁੱਲ ਜਾਵਾਂ ਉਡਾਨ ਨੂੰ ਇਹ ਤਾਂ ਦਾਗ ਹੈ ਮੇਰੀ ਮੇਰੇ ਇਸ਼ਕ ਤੇ ਇਹ ਹੈ ਮਹਿਣਾ ਮੇਰੀ ਈਮਾਨ ਨੂੰ ਹੋਏ ਤਬਸਰੇ ਮੇਰੀ ਜ਼ਾਤ ਤੇ ਮੇਰੀ ਨਸਲ ਅਕਲ ਔਕਾਤ ਤੇ ਰਿਹਾ ਜ਼ਬਤ ਨਾ ਜਜ਼ਬਾਤ ਤੇ ਤੇ ਮੈਂ ਨਿਕਲੀ ਚੀਰ ਮਿਆਨ ਨੂੰ ਜੇ ਤੂੰ ਰੋਕ ਸਕਦਾ ਤਾਂ ਰੋਕ ਲੈ ਇਸ ਰੂਹ ਦੇ ਵਹਿਣ ਨੂੰ ਮੁਨਸਫਾ ਕਿ ਮੈਂ ਜਾ ਰਹੀ ਹਾਂ ਉਲੰਗ ਕੇ ਤੇਰੇ ਹੁਕਮ ਨੂੰ ਫੁਰਮਾਨ ਨੂੰ ਇਹ ਹਨੇਰ ਗਰਦ ਗੁਬਾਰ ਹੈ ਮੇਰੀ ਰਾਤ ਉੱਚੀ ਦੀਵਾਰ ਹੈ ਮੈਂ ਕਦੇ ਕਬੂਲ ਨਾ ਕਰ ਸਕਾਂ ਤੇਰੇ ਫਲਸਫੇ ਤੇਰੇ ਗਿਆਨ ਨੂੰ ਇਹ ਅੱਗ ਕਾਨੂੰਨ ਨਾ ਜਾਣਦੀ ਮੈਂ ਤਾਂ ਉਸ ਕਬੀਲੇ ਦੇ ਹਾਂ ਦੀ ਜਿਹੜਾ ਇਸ਼ਕ ਆਪਣਾ ਪੁਗਾਣ ਲਈ ਛੱਟ ਦਾ ਤੇ ਲਾ ਦੇਵੇ ਜਾਨ ਨੂੰ ਇਸ ਅਗਨ ਤੇ ਇਤਬਾਰ ਕਰ ਮੇਰਾ ਨਾਮ ਉਹਨਾਂ ਚੁਮਾਰ ਕਰ ਜਿਹੜੇ ਜਾਲ ਦੇ ਜਿੰਦ ਆਪਣੀ ਤੇ ਨੂਰ ਵੰਡ ਦੇ ਜਹਾਨ ਨੂੰ ਜਿਹੜੇ ਜਾਲ ਦੇ ਜਿੰਦ ਆਪਣੀ ਤੇ ਨੂਰ ਵੰਡ ਦੇ ਜਹਾਨ ਨੂੰ ਧੰਵਾਦ ਬਿਆਲੀਮੀ ਗਜ਼ਲੇ ਕਦੇ ਮਹਿਕ ਬਣ ਕੇ ਗੁਲਾਬ ਵਿੱਚ ਕਦੇ ਕشش ਬਣ ਕੇ ਸ਼ਬਾਬ ਵਿੱਚ ਉਜਦੋਂ ਵੀ ਹੋਇਆ ਹੈ ਰੂਬਰੂ ਬਸ ਹੋਇਆ ਛੁਪਕੇ ਨਕਾਬ ਵਿੱਚ ਓਨੇ ਜ਼ਖਮ ਨਹੀਂ ਮੇਰੇ ਕਾਲ ਜੀ ਓਨੇ ਫੁੱਲ ਨੇ ਰੂਹ ਦੀ ਡਾਲਤੀ ਜਿਨੇ ਤੀਰ ਤਰਕਿਸ਼ ਵਿੱਚ ਤੇਰੇ ਜਿਨੇ ਸੁਰ ਨੇ ਤੇਰੀ ਰਬਾਬ ਵਿੱਚ ਤੇਰੇ ਇਸ਼ਕ ਦਾਏ ਪਸਾਰ ਕੀ ਤੇਰੇ ਫਲਸਫੇ ਦਾ ਆਧਾਰ ਕੀ ਆਪੇ ਬੋਟ ਵਿੱਚ ਖੰਭ ਤੋਲਦਾ ਹੈ ਆਪੇ ਸ਼ਿਸ਼ਤ ਲਈ ਉਹ ਕਾਬ ਵਿੱਚ ਆਪੇ ਦਰਦ ਆਪੇ ਇਲਾਜ ਹੈ ਆਪੇ ਕਹਿਰ ਆਪੇ ਲਿਹਾਜ ਹੈ ਇਹ ਤੂੰ ਕਿਹਦਾ ਖਲਕ ਨਵਾਜ਼ ਹੈ ਤੇਰੀ ਗੱਲ ਨਾ ਆਉਂਦੀ ਹਿਸਾਬ ਵਿੱਚ ਕੋਈ ਉਗਮਿਆ ਕੋਈ ਅਸਤਿਆ ਕੋਈ ਚਮਕਿਆ ਕੋਈ ਬੁਝ ਗਿਆ ਕਿਤੇ ਅਗਨ ਬਲਦੀ ਵੀ ਯੋਗ ਦੀ ਕਿਤੇ ਲਹਿਰ ਕੁਲਦੀ ਚਨਾਬ ਵਿੱਚ ਕਣ ਕੰਚ ਤੇਰਾ ਜਮਾਲ ਹੈ ਮੇਰਾ ਇਸ਼ਕ ਹਾਲੋਂ ਬਿਹਾਲ ਹੈ ਤੈਨੂੰ ਕਿਸ ਜਗ੍ਹਾ ਨਾ ਮੈਂ ਢੂੰਡਿਆ ਕਦੇ ਅਗਨ ਵਿੱਚ ਕਦੇ ਆਬ ਵਿੱਚ ਜਦ ਤੀਕ ਤੇਰੀ ਨਜ਼ਰ ਨਹੀਂ ਇਹਨਾਂ ਨੁਸਖਿਆਂ 'ਚ ਅਸਰ ਨਹੀਂ ਇਹ ਤਾਂ ਦਰਦ ਤੇਰੇ ਵਿਯੋਗ ਦਾ ਕੀ ਇਲਾਜ ਪੜਾਂ ਕਿਤਾਬ ਵਿੱਚ ਜਦ ਆਈ ਸਮਝ ਅਖੀਰ ਨੂੰ ਇਸ ਕਮਲੇ ਦਿਲਦਿਲਗੀਰ ਨੂੰ ਤੇਰਾ ਪਿਆਰ ਮਿਲਿਆ ਰਬਾਬ ਚੋਂ ਤੇਰਾ ਦਰਸ ਹੋਇਆ ਕਿਤਾਬ ਵਿੱਚੋਂ ਤੇਰਾ ਪਿਆਰ ਮਿਲਿਆ ਰਬਾਬ ਚੋਂ ਤੇਰਾ ਦਰਸ ਹੋਇਆ ਕਿਤਾਬ ਵਿੱਚੋਂ ਤਨੁਆਦ ਤਰਤਲੀ ਮੇਂ ਕਵਿਤਾ ਇਸ਼ਕ ਪਾਣੀ ਚ ਲੱਗੀ ਅਗਨ ਹੈ ਇਸ਼ਕ ਪਾਣੀ ਚ ਲੱਗੀ ਅਗਨ ਹੈ ਮੈਥੋਂ ਪੁੱਛਨਾ ਤੂੰ ਰੂਂ ਜਾਂ ਬਦਨ ਹੈ ਇਸ਼ਕ ਵਿੱਚ ਜਿਸਮ ਹੋ ਜਾਣ ਰੂਹਾ ਫੇਰ ਕੀ ਕਜਿਆ ਕੀ ਨਗਨ ਹੈ ਮੇਰੀ ਮਨ ਦੀ ਹਨੇਰੀ ਚ ਜਗਦਾ ਮੇਰੇ ਮੁਰਸ਼ਦ ਦਾ ਪਿਆਰਾ ਸੁਖਨ ਹੈ ਕੁੰਡ ਬਿਰਹੋਂ ਦਾ ਰੂਹਾਂ ਦਾ ਬਾਲਣ ਇਹ ਹੀ ਸਭ ਤੋਂ ਪਵਿੱਤਰ ਅਗਨ ਹੈ ਹਰ ਤੜਪ ਦੀ ਪਨਾ ਦਾ ਵਸੀਲਾ ਇਹ ਖਮੋਸ਼ੀ ਵੀ ਕਿਹਸਾ ਕਫਨ ਹੈ ਤੇਰੀ ਮੇਰੀ ਮੁਹੱਬਤ ਦੀ ਗਾਥਾ ਜਾਣੂ ਹਰਫਾਂ ਦੇ ਹੋਠੀ ਅਗਨ ਹੈ ਇਥੇ ਦੁੱਖਾਂ ਨੇ ਆਉਣਾ ਤੇ ਜਾਣਾ ਮੇਰਾ ਦਿਲ ਤਾਂ ਵਫਾ ਦਾ ਵਤਨ ਹੈ ਮੇਰੀ ਡਾਲੀ ਤੇ ਖਿੜਿਆ ਤਾਂ ਸਮਝੀ ਹੁੰਦੀ ਫੁੱਲ ਦੀ ਵੀ ਕਿੰਨੀ ਜ਼ੁਬਨ ਹੈ ਹੰਝੂਆਂ ਨਾਲ ਨਮ ਹੋਇਆ ਹਾਸਾ ਮੇਰੇ ਵਰਗਾ ਹੀ ਮੇਰਾ ਵਤਨ ਹੈ ਮੇਰੇ ਵਰਗਾ ਹੀ ਮੇਰਾ ਵਤਨ ਹੈ ਧੰਵਾਦ ਅਗਲੀ ਗਜ਼ਲ ਹੈ ਨਾ ਰੰਗ ਲੁਕੇ ਮੈਥੋਂ ਨਾ ਰੂਪ ਲੁਕਾਇਆ ਗਿਆ ਨਾ ਰੰਗ ਲੁਕੇ ਮੈਥੋਂ ਨਾ ਰੂਪ ਲੁਕਾਇਆ ਗਿਆ ਇਹ ਗੀਤ ਮੈਂ ਲਿਖਿਆ ਨਾ ਮੈਥੋਂ ਲਿਖਵਾਇਆ ਗਿਆ ਉਹਨਾਂ ਬਲਦਿਆਂ ਰਾਹਾਂ ਨੇ ਫੁੱਲਾਂ ਤੱਕ ਜਾਣਾ ਸੀ ਉਹਨਾਂ ਬਲਦਿਆਂ ਰਾਹਾਂ ਨੇ ਫੁੱਲਾਂ ਤੱਕ ਜਾਣਾ ਸੀ ਜਿਨ੍ਹਾਂ ਰਾਹਾਂ ਤੇ ਮੈਥੋਂ ਕਦੇ ਕਰ ਨਾ ਪਾਇਆ ਗਿਆ ਕਿਉਂ ਦੌੜ ਰਹੀ ਮੇਰੀ ਇਹ ਰਤ ਰਗਾ ਅੰਦਰ ਕਿਉਂ ਦੌੜ ਰਹੀ ਮੇਰੇ ਇਹ ਰਤ ਰਗਾ ਅੰਦਰ ਤੇਰੀ ਟੈਣੀ ਤੇ ਮੈਥੋਂ ਜੇ ਫੁੱਲ ਨਾ ਖਿੜਾਇਆ ਗਿਆ ਕੋਈ ਬੰਸੀ ਸਮਝ ਸਕੇ ਜੰਗਲ ਦੇਆਂ ਦੁੱਖਾਂ ਨੂੰ ਕੋਈ ਬੰਸੀ ਸਮਝ ਸਕੇ ਜੰਗਲ ਦੇਆਂ ਦੁੱਖਾਂ ਨੂੰ ਕਿਸੇ ਤਖਤ ਤੋਂ ਜੰਗਲ ਦਾ ਕਦ ਦਰਦ ਵੰਡਾਇਆ ਗਿਆ ਇਹ ਦਿਲ ਵੀ ਤੇਰਾ ਸੀ ਇਹ ਜਾਨ ਵੀ ਤੇਰੀ ਸੀ ਬਸ ਵੀਣੀ ਤੇ ਮੈਂ ਤੁં ਤੇਰਾ ਨਾਂ ਨਾ ਲਿਖਾਇਆ ਗਿਆ ਬਸ ਵੀਣੀ ਤੇ ਮੈਂ ਤੁં ਤੇਰਾ ਨਾਂ ਨਾ ਲਿਖਾਇਆ ਗਿਆ ਧੰਨਵਾਦ ਪੰਤਾਲੀ ਮੀਂ ਗ਼ਜ਼ਲ ਕਿਨਾਰੇ ਤੇ ਤਾਂ ਹਰ ਕੋਈ ਸੀ ਫਿਰਦਾ ਖੈਰ ਖਾ ਬਣਿਆ ਕਿਨਾਰੀ ਤੇ ਤਾਂ ਹਰ ਕੋਈ ਸੀ ਫਿਰਦਾ ਖੈਰ ਖਾ ਬਣਿਆ ਪਰ ਉਸ ਦੀ ਡੁੱਬ ਰਹੀ ਬੇੜੀ ਦਾ ਕੋਈ ਨਾ ਮਲਾ ਬਣਿਆ ਮੇਰਾ ਛੱਪਰ ਕਿਸੇ ਮਾਸੂਮ ਹਿਰਨੀ ਦੀ ਪਨਾ ਬਣਿਆ ਮੇਰਾ ਛੱਪਰ ਕਿਸੇ ਮਾਸੂਮ ਹਿਰਨੀ ਦੀ ਪਨਾ ਬਣਿਆ ਤੇ ਜੰਗਲ ਦੀ ਕਚਹਿਰੀ ਵਿੱਚ ਇਹੋ ਮੇਰਾ ਗੁਨਾ ਬਣਿਆ ਉਹਨੇ ਜਿੱਧਰ ਨਜ਼ਰ ਕੀਤੀ ਹੋਈ ਉਹੀ ਦਿਸ਼ਾ ਰੌਸ਼ਨ ਉਹਨੇ ਜਿੱਧਰ ਨਜ਼ਰ ਕੀਤੀ ਹੋਈ ਉਹੀ ਦਿਸ਼ਾ ਰੌਸ਼ਨ ਉਹਨੇ ਜਿੱਧਰ ਕਦਮ ਮੋੜੇ ਉਹੀ ਤੀਰਥ ਦਾ ਰਾਹ ਬਣਿਆ ਜਦੋਂ ਲਿਸ਼ਕ ਦਾਸੀ ਹਰ ਨਿਗਾਹ ਉੱਠਦੀ ਸੀ ਉਸ ਤੇ ਵੱਲ ਜਦੋਂ ਲਿਸ਼ਕਦਾਸੀ ਹਰ ਨਿਗਾ ਉੱਠਦੀ ਸੀ ਉਸ ਤੇ ਵੱਲ ਜੋ ਹੋਇਆ ਕਤਲ ਸੂਰਜ ਦਾ ਤਾਂ ਕੋਈ ਨਾ ਗਵਾ ਬਣਿਆ ਵਫਾ ਦੀ ਸਲਤਨਤ ਦੇ ਕਾਇਦੇ ਕਾਨੂੰਨ ਵੱਖਰੇ ਨਹੀਂ ਵਫਾ ਦੀ ਸਲਤਨਤ ਦੇ ਕਾਇਦੇ ਕਾਨੂੰਨ ਵੱਖਰੇ ਨਹੀਂ ਜੋ ਚੜਿਆ ਹੈ ਸਲੀਬ ਉੱਤੇ ਉਹੀ ਹੈ ਬਾਦਸ਼ਾਹ ਬਣਿਆ ਜੋ ਚੜਿਆ ਹੈ ਸਲੀਬ ਉਤੇ ਉਹੀ ਹੈ ਬਾਦਸ਼ਾ ਬੜੀਆਂ ਧੰਨਵਾਦ ਅਗਲੀ ਗਜ਼ਲ ਹੈ ਪਰਿੰਦੇ ਨੇ ਜਾਮ ਪਰ ਤੋਲੇ ਬੜਾ ਹੀ ਤੜਪਿਆ ਰੁਖੜਾ ਪਰਿੰਦੇ ਨੇ ਜਾਮ ਪਰ ਤੋਲੇ ਬੜਾ ਹੀ ਤੜਪਿਆ ਰੁਖੜਾ ਤੇ ਫਿਰ ਮਜਬੂਰ ਹੋ ਕੇ ਪਿੰਜਰੇ ਵਿੱਚ ਵੱਟ ਗਿਆ ਰੁਖੜਾ ਸਮੁੰਦਰ ਇਸ਼ਕ ਦੀ ਅਗਨੀ ਚ ਸੜ ਕੇ ਢੀਲ ਰਹਿ ਗਿਆ ਸਮੁੰਦਰ ਇਸ਼ਕ ਦੀ ਅਗਨੀ ਚ ਸੜ ਕੇ ਢੀਲ ਰਹਿ ਜਾਵੇ ਤੇ ਸੁੱਕ ਕੇ ਤੀਲ ਹੋ ਜਾਵੇ ਪਲਾਂ ਵਿੱਚ ਝੂਮਦਾ ਰੁਖੜਾ ਤੂੰ ਰੁਮਕੇ ਤਾਂ ਮੈਂ ਖਿੜ ਜਾਵਾ ਤੂੰ ਸਿਸਕੇ ਤਾਂ ਮੈਂ ਸੁੱਕ ਜਾਵਾ ਤੂੰ ਰੁਮਕੇ ਤਾਂ ਮੈਂ ਖਿੜ ਜਾਵਾ ਤੂੰ ਸਿਸਕੇ ਤਾਂ ਮੈਂ ਸੁੱਕ ਜਾਵਾਂ ਤੇਰਾ ਮੇਰਾ ਕੀ ਰਿਸ਼ਤਾ ਹੈ ਹਵਾ ਨੂੰ ਪੁੱਛਦਾ ਰੁਖੜਾ ਇਹਨੂੰ ਰੀਜਾਂ ਦੇ ਫੁੱਲ ਲੱਗਦੇ ਇਹਨੂੰ ਦੁੱਖਾਂ ਦਾ ਫਲ ਪੈਂਦਾ ਇਹਨੂੰ ਰੀਜਾਂ ਦੇ ਫੁੱਲ ਲੱਗਦੇ ਇਹਨੂੰ ਦੁੱਖਾਂ ਦਾ ਫਲ ਪੈਂਦਾ ਤੇ ਪਲਦਾ ਹੈ ਲਹੂ ਦੇ ਨਾਲ ਲੋਕੋ ਇਸ਼ਕ ਦਾ ਰੁਖੜਾ ਪਰਿੰਦੇ ਉਡ ਹੀ ਜਾਂਦੇ ਨਹੀਂ ਖਿਜ਼ਾਂ ਦੀ ਰੁੱਤ ਜਦ ਆਉਂਦੀ ਪਰਿੰਦੇ ਉਡ ਹੀ ਜਾਂਦੇ ਨੇ ਖਿਜ਼ਾਂ ਦੀ ਰੁੱਤ ਜਦ ਆਉਂਦੀ ਤੇ ਛੱਡ ਜਾਂਦੇ ਨੇ ਰੋਈਆਂ ਵਿੱਚ ਇਕੱਲਾ ਸਿਸਕ ਦਾ ਰੁਖੜਾ ਤੇ ਛੱਡ ਜਾਂਦੇ ਨੇ ਰੋਈਆਂ ਵਿੱਚ ਇਕੱਲਾ ਸਿਸਕ ਦਾ ਰੁਖੜਾ ਧੰਨਵਾਦ ਸੰਤਾਲੀ ਮੀਂ ਗਜ਼ਲ ਮੇਰੇ ਇਸ਼ਕ ਦਾ ਜਲੌ ਜਾਂ ਤੇਰਾ ਜਮਾਲ ਆਉਂਦਾ ਇਹਨਾਂ ਰਿਸ਼ਤਿਆਂ ਤੇ ਮੇਰੇ ਕੋਈ ਤਾਂ ਨਾਲ ਆਉਂਦਾ ਮੇਰੀ ਇਸ਼ਕ ਦਾ ਜਲੌ ਜਾਂ ਤੇਰਾ ਜਮਾਲ ਆਉਂਦਾ ਇਹਨਾਂ ਰਿਸ਼ਤਿਆਂ ਤੇ ਮੇਰੇ ਕੋਈ ਤਾਂ ਨਾਲ ਆਉਂਦਾ ਤੇਰੀ ਬੇਰੁਖੀ ਦੇ ਸਹਕੇ ਦਿਲ ਤੇ ਹਜ਼ਾਰ ਸਦਮੇ ਤੇਰੀ ਬੇਰੁਖੀ ਦੇ ਸਹਕੇ ਦਿਲ ਤੇ ਹਜ਼ਾਰ ਸਦਮੇ ਤੇਰੀ ਰਹਿ ਗੁਜ਼ਰ ਚੋ ਤੈਨੂੰ ਕੋਈ ਪਾਲ ਪਾਲ ਆਉਂਦਾ ਤੇਰੇ ਵਿਯੋਗ ਵਿੱਚ ਜੋ ਹੁਣ ਰੇਤ ਹੋ ਗਈ ਹੈ ਤੇਰੇ ਵਿਯੋਗ ਵਿੱਚ ਜੋ ਹੁਣ ਰੇਤ ਹੋ ਗਈ ਹੈ ਦਸੀ ਤਾ ਉਸ ਨਦੀ ਦਾ ਤੈਨੂੰ ਖਿਆਲ ਆਉਂਦਾ ਜਿਸ ਦੇ ਜਵਾਬ ਵਿੱਚ ਤੂੰ ਹਰ ਵਾਰ ਹੌਂ ਕਾਪ ਰਿਆ ਰਹਿ ਰਹਿ ਕਿ ਮੇਰੇ ਮਨ ਵਿੱਚ ਉਹੀ ਸਵਾਲ ਆਉਂਦਾ ਮਿਲ ਜਾਏ ਆਸ਼ਕਾਂ ਨੂੰ ਜੇਕਰ ਉਹਨਾਂ ਦੀ ਮੰਜ਼ਿਲ ਮਿਲ ਜਾਏ ਆਸ਼ਕਾਂ ਨੂੰ ਜੇਕਰ ਉਹਨਾਂ ਦੀ ਮੰਜ਼ਿਲ ਦੁਨੀਆਂ ਦੀ ਜ਼ਿਆਦਤੀ ਤਾਂ ਫਿਰ ਨਾ ਮਲਾ ਲਾਉਂਦਾ ਦੁਨੀਆਂ ਦੀ ਜ਼ਿਆਦਤੀ ਤਾਂ ਫਿਰ ਨਾ ਮਲਾ ਲਾਉਂਦਾ ਅਗਲੀ ਗਜ਼ਲ ਹੈ ਮਾਰ ਕਲੇਜੀ ਤੀਰ ਜ਼ਮਾਨੀ ਕੀ ਮੁੱਲ ਲੱਗਦਾ ਤੇਰਾ ਜ਼ਖਮ ਮੇਰੇ ਨੂੰ 100 100 ਵਾਰੀ ਚੁੰਮਦਾ ਸੱਜਣ ਮੇਰਾ ਕੌਣ ਕਿਸੇ ਦਾ ਮਾਣ ਵਧਾਉਂਦਾ ਕਹਿ ਕੇ ਮੱਲਾ ਸ਼ੇਰਾ ਇੱਥੇ ਹਰ ਇੱਕ ਪੱਥਰ ਪਰਖੇ ਹਾਰੀ ਕੋ ਫੁੱਲ ਦਾ ਜੀਰਾ ਖਾਮੋਸ਼ੀ ਦੀ ਬੁੱਕਲ ਨੇ ਵੀ ਕੱਜਿਆ ਇਸ਼ਕ ਨਾ ਮੇਰਾ ਸਾਹਾਂ ਦੀ ਸਰਗਮ ਜੋ ਸੁਣਿਆ ਹਰ ਇੱਕ ਨੂੰ ਨਾਂ ਤੇਰਾ ਮੈਨੂੰ ਹਰਫਾਂ ਵਿੱਚ ਲੀ ਲੋਦੀ ਕਦੇ ਸਮਝ ਨਾ ਪੈਂਦੀ ਮੈਨੂੰ ਹਰਫਾਂ ਵਿੱਚ ਲੀ ਲੋਦੀ ਕਦੇ ਸਮਝ ਨਾ ਪੈਂਦੀ ਮੇਰੀ ਰੂਹ ਦੇ ਨੇਰ ਚ ਜੀਕਰ ਨਾਮ ਨਾ ਜਗਦਾ ਤੇਰਾ ਜਿੱਥੇ ਹੰਸ ਤੇ ਹਾਏ ਮਰ ਗਈ ਡਬ ਮੁਈਆਂ ਮੁਰਗਾਈਆਂ ਕਿਉ ਪਰਦੇਸੀ ਪੰਛੀ ਪਾਉਂਦੀ ਉਸ ਪਤਨ ਵੱਲ ਫੇਰਾ ਤਿੰਨ ਲੋਕਾਂ ਦੇ ਆਸ਼ਕ ਜਿਸ ਦੀਆਂ ਲਹਿਰਾਂ ਵਿੱਚ ਗੁਆਚੇ ਸ਼ੁਕਰ ਕੇ ਉਸ ਮੁਕੱਦਸ ਜਲ ਵਿੱਚ ਘੁਲਿਆ ਤਨ ਮਨ ਮੇਰਾ ਸ਼ੁਕਰ ਕੇ ਉਸ ਮੁਕੱਦਸ ਜਲ ਵਿੱਚ ਘੁਲਿਆ ਤਨ ਮਨ ਮੇਰਾ ਧੰਨ ਅਗਲੀ ਗਜ਼ਲ ਹੈ ਕਿੱਥੇ ਨਹੀਂ ਖਾਬ ਤੇਰੀ ਤੇਰੀ ਉਡਾਨ ਕਿੱਥੇ ਐ ਪਿੰਜਰੇ ਦੀ ਬੁਲਬੁਲ ਤੇਰਾ ਅਸਮਾਨ ਕਿੱਥੇ ਕਿੱਥੇ ਕੋ ਜਾ ਕੇ ਮੁੱਕਦਾ ਇਹ ਦਰਦ ਜ਼ਿੰਦਗੀ ਦਾ ਕਿੱਥੇ ਕੋ ਜਾ ਕੇ ਮੁੱਕਦਾ ਇਹ ਦਰਦ ਜ਼ਿੰਦਗੀ ਦਾ ਵੇਖੋ ਤਾਂ ਜਾ ਰਿਹਾ ਹੈ ਸਾਰਾ ਜਹਾਨ ਕਿੱਥੇ ਇਹ ਪਿਆਸ ਦਾ ਸਮੁੰਦਰ ਇਹ ਅਗੰਧੇ ਜਜ਼ੀਰੇ ਮੈਨੂੰ ਲੈ ਕੇ ਆ ਗਿਆ ਹੈ ਇਹ ਦਿਲ ਨਦਾਨ ਕਿੱਥੇ ਮੇਰੇ ਜ਼ਖਮ ਦੀ ਜੋ ਟਸਟਸ ਹਰ ਫਾਂਚ ਟਾਲ ਦੇਵੀ ਮੇਰੇ ਜ਼ਖਮ ਦੀ ਜੋ ਟਸਟਸ ਹਰ ਫਾਂਚ ਟਾਲ ਦੇਵੀ ਤਿਮਾਰਦਾਰ ਕਿੱਥੇ ਉਤਰ ਜਵਾਨ ਕਿੱਥੇ ਲੁੱਛਦੀ ਹੈ ਤੜਪਦੀ ਹੈ ਪੁਰਜ਼ੋਰ ਧੜਕਦੀ ਹੈ ਜਦ ਤੱਕ ਨਾ ਤੈਨੂੰ ਦੇਖੀ ਟਿਕਦੀ ਹੈ ਜਾਨ ਕਿਥੇ ਜਦ ਤੱਕ ਨਾ ਤੈਨੂੰ ਵੇਖੀ ਟਿਕਦੀ ਹੈ ਜਾਨ ਕਿਥੇ ਧੰਨਵਾਦ ਅਗਲੀ ਕਜ਼ਲ ਹੈ ਕੀ ਵੇਖਦੀ ਉਹ ਕੰਕਰਾਂ ਪਾਣੀ ਚ ਮਾਰ ਕੇ ਕੀ ਵੇਖਦੀ ਉਹ ਕੰਕਰਾਂ ਪਾਣੀ ਚ ਮਾਰ ਕੇ ਲੈ ਜਾਈ ਨਾ ਇਹ ਨੀਰ ਸਭ ਗੁੰਬਦ ਬੁਹਾਰ ਕੀ ਉਹ ਪੈਰ ਨਾ ਤੋਂ ਮੁਕਤ ਹੋ ਕੇ ਸੰਤ ਹੋ ਗਏ ਉਹ ਪੈਰ ਨਾ ਤੋਂ ਮੁਕਤ ਹੋ ਕੇ ਸੰਤ ਹੋ ਗਏ ਉਹ ਨਗਨ ਹੋਈ ਚਿਹਰੇ ਤੋਂ ਪਰਦਾ ਉਤਾਰ ਕੇ ਆਖਰ ਨੂੰ ਮੇਰੀ ਰੇਤ ਚੋਂ ਇੱਕ ਫੁੱਲ ਖਿੜ ਪਿਆ ਮੈਂ ਤ੍ਰਿਪਤ ਹੋ ਗਈ ਸਾਰੀਆਂ ਔੜਾਂ ਵਿਸਾਰ ਕੇ ਉਹ ਤਮਾਮ ਰਾਤ ਦੀਵਿਆਂ ਦੇ ਨਾਲ ਜਾਗਿਆ ਉਹ ਤਮਾਮ ਰਾਤ ਦੀਵਿਆਂ ਦੇ ਨਾਲ ਜਾਗਿਆ ਮੈਂ ਸੌਂ ਗਈ ਸਾਂ ਆਰਤੀ ਜਿਸ ਦੀ ਉਤਾਰ ਕੇ ਮੈਂ ਉਮਰ ਭਰ ਦੀ ਧੁੱਪ ਦਾ ਇਵਜ਼ਾਨਾ ਲੈ ਲਿਆ ਮੈਂ ਉਮਰ ਭਰ ਦੀ ਧੁੱਪ ਦਾ ਇਵਜ਼ਾਨਾ ਲੈ ਲਿਆ ਦੋ ਚਾਰ ਘੜੀਆਂ ਅੱਜ ਉਦੀ ਛਾਵੇਂ ਗੁਜ਼ਾਰ ਕੇ ਮੈਂ ਪਟਕਦੀ ਹਾਂ ਖਬਰ ਨਹੀਂ ਕਿਸ ਦੀ ਤਲਾਸ਼ ਵਿੱਚ ਮੈਂ ਪਟਕਦੀ ਹਾਂ ਖਬਰ ਨਹੀਂ ਕਿਸ ਦੀ ਤਲਾਸ਼ ਵਿੱਚ ਕੋਈ ਛੁਪ ਗਿਆ ਹੈ ਜਿਸ ਤਰ੍ਹਾਂ ਮੈਨੂੰ ਪੁਕਾਰ ਕੇ ਮੱਦਮ ਨਹੀਂ ਹੋਈ ਅਜੀ ਐਨੀ ਵੀ ਚਾਨਣੀ ਮੱਦਮ ਨਹੀਂ ਹੋਈ ਅਜੀ ਐਨੀ ਵੀ ਚਾਨਣੀ ਤੂੰ ਵੇਖਿਆ ਕਰ ਧੁੱਪ ਦੀ ਐਨਕ ਉਤਾਰ ਕੇ ਤੂੰ ਵੇਖਿਆ ਕਰ ਧੁੱਪ ਦੀ ਐਨਕ ਉਤਾਰ ਕੇ ਧੰਨਵਾਦ ਅਗਲੀ ਗਜ਼ਲ ਹੈ ਖਲਾਵਲ ਜਦੋਂ ਇੱਕ ਨਜ਼ਰ ਵੇਖਦੀ ਹਾਂ ਖਲਾਵਲ ਜਦੋਂ ਇੱਕ ਨਜ਼ਰ ਵੇਖਦੀ ਹਾਂ ਹਵਾਵਾਂ ਤੇ ਆਪਣੇ ਹੀ ਪਰ ਵੇਖਦੀ ਹਾਂ ਖਰੀ ਕੋਣ ਸੂਲਾਂ ਤੇ ਤੁਰ ਕੇ ਗਿਆ ਹੈ ਖਰੀ ਕੋਣ ਸੂਲਾਂ ਤੇ ਤੁਰ ਕੇ ਗਿਆ ਹੈ ਲਹੂ ਨਾਲ ਰੰਗੀ ਡਗਰ ਵੇਖਦੀ ਹਾਂ ਮੈਂ ਵੇਖਾਂ ਹਵਾਵਾਂ 'ਚ ਉੱਡਦੇ ਫਲੂਹੇ ਮੈਂ ਵੇਖਾਂ ਹਵਾਵਾਂ 'ਚ ਉੱਡਦੇ ਫਲੂਹੇ ਤੇ ਡਰਿਆ ਜਿਹਾ ਹਰ ਸ਼ਜ਼ਰ ਵੇਖਦੀ ਹਾਂ ਚੜੀ ਹੋਈ ਵੇਖਾਂ ਨਦੀ ਮੁਫਲਸੀ ਦੀ ਜੜੀ ਹੋਈ ਵੇਖਾਂ ਨਦੀ ਮੁਫਲਸੀ ਦੀ ਤੇ ਤਣਕੇ ਜਿਹਾ ਹਰ ਬ셔ਰ ਵੇਖਦੀ ਹਾਂ ਮੈਂ ਵੇਖਾਂ ਨਰਾਹਾਂ ਦੇ ਬੇਸ਼ਕ ਨਜ਼ਾਰੇ ਮੈਂ ਵੇਖਾਂ ਨਰਾਹਾਂ ਦੇ ਬੇਸ਼ਕ ਨਜ਼ਾਰੇ ਮੈਂ ਆਪਣਾ ਨਿਸ਼ਾਨਾ ਮਗਰ ਵੇਖਦੀ ਹਾਂ ਮੈਂ ਆਪਣਾ ਨਿਸ਼ਾਨਾ ਮਗਰ ਵੇਖਦੀ ਹਾਂ ਧੰਨਵਾਦ ਅਗਲੀ ਗਜ਼ਲ ਇਬਾਦਤ ਵੀ ਕਰਾਂ ਤਾਂ ਇਸ਼ਕ ਦਾ ਇਲਜ਼ਾਮ ਆਉਂਦਾ ਹੈ ਇਬਾਦਤ ਵੀ ਕਰਾਂ ਤਾਂ ਇਸ਼ਕ ਦਾ ਇਲਜ਼ਾਮ ਆਉਂਦਾ ਹੈ ਖੁਦਾ ਦੇ ਨਾਮ ਵਿੱਚ ਛੁਪ ਕੇ ਤੇਰਾ ਹੀ ਨਾਮ ਆਉਂਦਾ ਹੈ ਤੇਰੀ ਇੱਕ ਝਲਕ ਦੀ ਖਾਤਰ ਗਵਾ ਲਏ ਨੈਣ ਜਿਨ੍ਹਾਂ ਨੇ ਤੇਰੀ ਇੱਕ ਝਲਕ ਦੀ ਖਾਤਰ ਗੁਆਲੇ ਨੈਣ ਜਿਨ੍ਹਾਂ ਨੇ ਉਹਨਾਂ ਚਾਨਣ ਦੇ ਸ਼ੈਦਾਈਆਂ 'ਚ ਮੇਰਾ ਨਾਮ ਆਉਂਦਾ ਹੈ ਮੈਂ ਸੁੰਦਰਾ ਦੀ ਮੁਹੱਬਤ ਹਾਂ ਤੂੰ ਪੂਰਨ ਦਾ ਸੁਹੱਪਣ ਹੈ ਮੈਂ ਸੁੰਦਰਾ ਦੀ ਮੁਹੱਬਤ ਹਾਂ ਤੂੰ ਪੂਰਨ ਦਾ ਸੁਹੱਪਣ ਹੈ ਤੇਰੇ ਪਹਿਲੂ 'ਚ ਮੇਰੀ ਤੜਪ ਨੂੰ ਆਰਾਮ ਆਉਂਦਾ ਹੈ ਮੈਂ ਸੁੱਤੇ ਰੁੱਖ ਜਗਾ ਦਿੱਤੇ ਜਲਾ ਦੇ ਤਲ ਹਿਲਾ ਦਿੱਤੇ ਮੈਂ ਸੁੱਤੇ ਰੁੱਖ ਜਗਾ ਦਿੱਤੇ ਜਲਾ ਦੇ ਤਲ ਹਿਲਾ ਦਿੱਤੇ ਹਵਾ ਹਾਂ ਮੈਂ ਹਵਾ ਹਾਂ ਮੈਂ ਤੇ ਮੇਰੇ ਸਿਰ ਤੇ ਇਹ ਇਲਜ਼ਾਮ ਆਉਂਦਾ ਹੈ ਨਦੀ ਦਾ ਇਸ਼ਕ ਪਰਬਤ ਦੀ ਉਚਾਈ ਤੋਂ ਕਿਤੇ ਉੱਚਾ ਨਦੀ ਦਾ ਇਸ਼ਕ ਪਰਬਤ ਦੀ ਉਚਾਈ ਤੋਂ ਕਿਤੇ ਉੱਚਾ ਪਿਗਲ ਕੇ ਵਹਿ ਤੁਰੇ ਸਾਗਰ ਦਾ ਜਦ ਪੈਗਾਮ ਆਉਂਦਾ ਹੈ ਪਿਗਲ ਕੇ ਵਹਿ ਤੁਰੇ ਸਾਗਰ ਦਾ ਜਦ ਪੈਗਾਮ ਆਉਂਦਾ ਹੈ ਧੰਨਵਾਦ ਤਰਵੰਝੀ ਗਜ਼ਲ ਤੇਰੀ ਤੜਪ ਕਿੰਨੀ ਕੁ ਘਟ ਗਈ ਤੇਰੀ ਤਿਸ਼ਨਗੀ ਦਾ ਕੀ ਹਾਲ ਹੈ ਤੇਰੀ ਤੜਪ ਕਿੰਨੀ ਕੋਟ ਗਈ ਤੇਰੀ ਤਿਸ਼ਨਗੀ ਦਾ ਕੀ ਹਾਲ ਹੈ ਮੇਰੇ ਪਾਣੀਆਂ ਚ ਤਾਂ ਮਹਿਰਮਾ ਉਹੀ ਓੜਕਾਂ ਦਾ ਉਛਾਲ ਹੈ ਰੱਖ ਪੈਰ ਦਰਦ ਦੀ ਨੋਕ ਤੇ ਜਿੱਥੇ ਗੀਤ ਗਾਇਆ ਮੈਂ ਇਸ਼ਕ ਦਾ ਰੱਖ ਪੈਰ ਦਰਦ ਦੀ ਨੋਕ ਤੇ ਜਿੱਥੇ ਗੀਤ ਗਾਇਆ ਮੈਂ ਇਸ਼ਕ ਦਾ ਉਥੇ ਹਿੰਜ ਡਿੱਗੀ ਆਕਾਸ਼ ਦੀ ਤੇ ਜ਼ਮੀਨ ਉਨੀ ਕੁ ਲਾਲ ਹੈ ਮੇਰੇ ਸ਼ੌਕ ਨੂੰ ਅਜ਼ਮਾ ਕਦੇ ਮੈਨੂੰ ਪਰਲੇ ਪਾਰ ਬੁਲਾ ਕਦੇ ਉਹਦੇ ਸਾਹਮਣੇ ਇਹ ਤੂਫਾਨ ਕੀ ਮੇਰੇ ਖੂਨ ਵਿੱਚ ਜੋ ਉਬਾਲ ਹੈ ਕੋਈ ਲਾਟ ਨਿਕਲੀ ਹੈ ਲੈਰ ਚੋਂ ਕੋਈ ਅਮਿਉ ਛਲਕਿਆ ਜ਼ਹਿਰ ਚੋਂ ਕੋਈ ਲਾਟ ਨਿਕਲੀ ਹੈ ਲੈਰ ਚੋਂ ਕੋਈ ਅਮਿਉ ਛਲਕਿਆ ਜ਼ਹਿਰ ਚੋਂ ਅੱਜ ਵਹਿਕ ਉੱਠੀ ਖਿਜ਼ਾਂ ਜਿਵੇਂ ਅਤੇ ਪਿਗਲ ਚੱਲਿਆ ਸਿਆਲ ਹੈ ਹਰ ਹੱਦ ਬੰਨੇ ਨੂੰ ਤੋੜ ਕੇ ਮੈਨੂੰ ਲੈ ਨਾ ਜਾਵੇ ਇਹ ਰੁੜ ਕੇ ਹਰ ਹੱਦ ਬੰਨੇ ਨੂੰ ਤੋੜ ਕੇ ਮੈਨੂੰ ਲੈ ਨਾ ਜਾਵੇ ਇਹ ਰੁੜ ਕੇ ਹੁਣ ਮੇਰੇ ਵਸਤ ਨਹੀਂ ਰਿਹਾ ਇਹ ਜੋ ਜਜ਼ਬੀਆਂ ਟੁੱਟਾਲੇ ਹੈ ਤੈਨੂੰ ਕਿਸ ਤਰ੍ਹਾਂ ਸਮਝਾ ਦਿਆਂ ਕਿਵੇਂ ਹਾਲ ਦਿਲ ਦਾ ਵਿਖਾ ਦਿਆਂ ਇਸ ਅੱਗ ਦੀ ਤਰਸ ਤੇ ਸੋਹਣਿਆ ਕੋਈ ਗੀਤ ਲਿਖਣਾ ਮੁਹਾਲ ਹੈ ਤੇਰਾ ਚਿਹਰਾ ਕਿਉਂ ਦਸ ਲੈ ਗਿਆ ਇਹਦਾ ਨੂਰ ਫਿੱਕਾ ਕਿਉਂ ਪੈ ਗਿਆ ਤੂੰ ਜੋ ਦਿਲ ਨੂੰ ਲਾ ਕੇ ਹੈ ਬਹਿ ਗਿਆ ਉਹ ਤਾਂ ਸਿਰਫ ਸ਼ੀਸ਼ੇ ਚਵਾਲ ਹੈ ਮੇਰੇ ਦਰਦ ਦਾ ਸੀ ਉਹ ਤਰਜੁਮਾ ਮੈਂ ਕਹੀਂ ਸੀ ਨਜ਼ਮ ਜੋ ਬਜ਼ਮ ਵਿੱਚ ਮੇਰੇ ਦਰਦ ਦਾ ਸੀ ਉਹ ਤਰਜਮਾ ਮੈਂ ਕਹੀਂ ਸੀ ਨਜ਼ਮ ਜੋ ਬਜ਼ਮ ਵਿੱਚ ਅਤੇ ਚਾਰਾ ਗਰ ਮੇਰੇ ਚੈਕ ਦੇ ਸੀ ਅਤੇ ਚਾਰਾ ਗਰ ਮੇਰੇ ਚੈਕ ਦੇ ਸੀ ਕਮਾਲ ਹੈ ਬਈ ਕਮਾਲ ਹੈ ਕਮਾਲ ਹੈ ਬਈ ਕਮਾਲ ਹੈ ਧੰਨਵਾਦ ਅਗਲੀ ਗਜ਼ਲ ਹੈ ਨਾ ਛੱਡ ਕੇ ਜਾ ਐ ਸੁੱਚੀਆਂ ਖੁਸ਼ਬੂਆਂ ਦੇ ਘਰਾਂ ਰੁਕ ਜਾ ਨਾ ਛੱਡ ਕੇ ਜਾ ਐ ਸੁੱਚੀਆਂ ਖੁਸ਼ਬੂਆਂ ਦੇ ਘਰਾਂ ਰੁਕ ਜਾ ਮੈਂ ਆਪਣੇ ਇਸ਼ਕ ਦੇ ਪੈਰਾਂ ਚੋਂ ਕੰਡਾ ਕੱਢ ਲਵਾਂ ਰੁਕ ਜਾ ਤੇਰੀ ਰਾਹਾਂ 'ਚ ਦੁੱਖਾਂ ਦੇ ਬਥੇਰੇ ਥਲ ਵਿਛੇ ਹੋਣੇ ਤੇਰੀ ਰਾਹਾਂ 'ਚ ਦੁੱਖਾਂ ਦੇ ਬਥੇਰੇ ਥਲ ਵਿਛੇ ਹੋਣੇ ਨਹੀਂ ਮਿਲਣਾ ਕਿਤੇ ਪਰ ਪਿਆਰ ਦਾ ਇਹ ਸਾਈਬਾ ਰੁਕ ਜਾ ਤੂੰ ਐਵੇਂ ਨਾ ਵਿਆਕੁਲ ਹੋ ਨਹੀਂ ਟੁੱਟਣੀ ਏਉ ਤਾਰੇ ਤੂੰ ਐਵੇਂ ਨਾ ਵਿਆਕੁਲ ਹੋ ਨਹੀਂ ਟੁੱਟਣੀ ਏਉ ਤਾਰੇ ਕੁਲੇਗੀ ਆਪ ਤੇਰੀ ਰਾਤ ਵਿੱਚ ਇਹ ਕਹਿ ਕਸ਼ਾ ਰੁਕ ਜਾ ਤੂੰ ਆਪਣੇ ਸਿਰ ਤੇ ਸਹ ਕੁਝ ਹੋਰ ਹਾਲੇ ਧੁੱਪ ਜ਼ਮਾਨੇ ਦੀ ਤੂੰ ਆਪਣੇ ਸਿਰ ਤੇ ਸਹ ਕੁਝ ਹੋਰ ਹਾਲੇ ਧੁੱਪ ਜ਼ਮਾਨੇ ਦੀ ਤੇ ਮੈਂ ਵੀ ਮੈਂ ਵੀ ਰੀਤ ਦੇ ਕੰਡਿਆਂ ਚੋ ਧਾਮਨ ਕੱਢ ਲਵਾਂ ਰੁਕ ਜਾ ਨਾ ਹਰਫਾਂ ਦਾ ਕੋਈ ਮੋਢਾ ਤੇ ਨਾ ਵਰਕੇ ਦਾ ਥਲ ਕੋਈ ਨਾ ਹਰਫਾਂ ਦਾ ਕੋਈ ਮੋਢਾ ਤੇ ਨ ਵਰਕੇ ਦਾ ਹਲ ਕੋਈ ਤੂੰ ਕਿੱਥੇ ਜਾਏਂਗਾ ਇਹ ਜਜ਼ਬਿਆਂ ਦੇ ਕਾਰਵਾ ਰੁਕ ਜਾ ਜਿਨ੍ਹਾਂ صدکا ਮੈਂ ਸਿਰ ਤੇ ਛਾਂ ਤੇਰੀ ਮਹਿਸੂਸ ਕੀਤੀ ਹੈ ਜਿਨ੍ਹਾਂ صدکا ਮੈਂ ਸਿਰ ਤੇ ਛਾਂ ਤੇਰੀ ਮਹਿਸੂਸ ਕੀਤੀ ਹੈ ਉਹਨਾਂ ਤੋਂ ਪਾਂਦਾ ਹੁਣ ਮੈਂ ਸ਼ੁਕਰੀਆ ਤਾਂ ਕਰਦਿਆਂ ਰੁਕ ਜਾ ਉਹਨਾਂ ਤੋਂ ਪਾਂਦਾ ਹੁਣ ਮੈਂ ਸ਼ੁਕਰੀਆ दिया रुक जा जानवाद अगली गजल है ना किसी रिश्ते अग्नि ना किसी जज्बे की छां ना किसी रिश्ते की अग्नि ना किसी जज्बे की छां आ गया है जिंदगी का कारवां कैसी कुथां ਤੜਪਦਾ ਹੈ ਮੇਰਾ ਹਰ ਜ਼ਰਰਾ ਸਿਤਾਰਾ ਹੋਣ ਨੂੰ ਤੜਪਦਾ ਹੈ ਮੇਰਾ ਹਰ ਜ਼ਰਰਾ ਸਿਤਾਰਾ ਹੋਣ ਨੂੰ ਲਿਖ ਗਿਆ ਹੈ ਤੂੰ ਮੇਰੀ ਮਿੱਟੀ ਤੇ ਜਦ ਤੂੰ ਕਹਿ ਕਸ਼ਾਂ ਖਿਸਕਿਆ ਕੀਕਣ ਤੇਰੇ ਸਿਰ ਤੋਂ ਉਹ ਆਂਚਲ ਇਸ਼ਕ ਦਾ ਢੂੜ ਦੁਨੀਆ ਦੀ ਤੇਰੇ ਚਿਹਰੇ ਤੇ ਪੈ ਗਈ ਕਿਸ ਤਰ੍ਹਾਂ ਕਿਸ ਤਰ੍ਹਾਂ ਮੈਂ ਨੋਚ ਦੇਵਾਂ ਮੱਥੇ ਤੋਂ ਮੈਲਾ ਨਸੀਬ ਕਿਸ ਤਰ੍ਹਾਂ ਮੈਂ ਨੋਚ ਦੇਵਾਂ ਮੱਥੇ ਤੋਂ ਮੈਲਾ ਨਸੀਬ ਤੇਰੇ ਸੁੱਚੇ ਜਲ 'ਚ ਆਪਣਾ ਅਕਸ ਦੇਖਾਂ ਕਿਸ ਤਰ੍ਹਾਂ ਰੱਬ ਜਾਣੇ ਦਿਲ ਇਕਲ ਖੋਰਾ ਜਿਆ ਕਿਉਂ ਹੋ ਗਿਆ ਰੱਬ ਜਾਣੇ ਦਿਲ ਇਕਲ ਖੋਰਾ ਜਿਆ ਕਿਉਂ ਹੋ ਗਿਆ ਤੋੜਤੇ ਕੰਦਾ ਤੋਂ ਸ਼ੀਸ਼ੇ ਪਾੜ ਦਿੱਤੀਆਂ ਮੂਰਤਾਂ ਇਸ ਤਰ੍ਹਾਂ ਕੁਮਲਾ ਗਈਆਂ ਨਜ਼ਮਾਂ ਕਿਸੇ ਦੇ ਜਾਣਤੇ ਇਸ ਤਰ੍ਹਾਂ ਕੁਮਲਾ ਗਈਆਂ ਨਜ਼ਮਾਂ ਕਿਸੇ ਦੇ ਜਾਣਤੇ ਪੀਲੀਆਂ ਪੈ ਜਾਂਦੀਆਂ ਨੇ ਇਸ਼ਕ ਵਿੱਚ ਜਿਉਂ ਅੱਲੜਾ ਉਮਰ ਦੀ ਟਾਣੀ ਤੋਂ ਆਖਰ ਉਹ ਵੀ ਪੱਤਾ ਖਿਰ ਗਿਆ ਉਮਰ ਦੀ ਟਾਣੀ ਤੋ ਆਖਰ ਉਹ ਵੀ ਪੱਤਾ ਖਿਰ ਗਿਆ ਚੱਲੀਆਂ ਸੀ ਜਿਸ ਨੇ ਆਪਣੇ ਸਿਰ ਤੇ ਸਿਆਂ ਪਤ ਚੜਾ ਚੱਲੀਆਂ ਸੀ ਜਿਸ ਨੇ ਆਪਣੇ ਸਿਰ ਤੇ ਸਿਆਂ ਪਤ ਚੜਾ ਧੰਨਵਾਦ 56ਵੀਂ ਗਜ਼ਲ ਕੀ ਪਤਾ ਸੀ ਉਹ ਇੰਨਾ ਪਿਗਲ ਜਾਏਗਾ ਰੁੱਖ ਸਾਰਾ ਹੀ ਰਾਗਾਂ ਚ ਟਾਲੇ ਜਾਏਗਾ ਨੀਰ ਤੇਰੇ ਵਿਛੋੜੇ ਚ ਪਥਰਾ ਗਿਆ ਤੇਰੇ ਹੋਠਾਂ ਨੂੰ ਲੱਗ ਕੇ ਪਿਗਲ ਜਾਏਗਾ ਅਕਸ ਮੇਰਾ ਤੇਰੇ ਨੈਣੀ ਮਹਿਫੂਜ਼ ਹੈ ਸ਼ੀਸ਼ੇ ਟੁੱਟ ਜਾਣਗੇ ਜਲ ਗੰਦਲ ਜਾਏਗਾ ਮੇਰੇ ਮਹਿਬੂਬ ਇੰਨੀ ਮੁਹੱਬਤ ਨਾ ਕਰ ਫੁੱਲ ਕਿਰਿਆ ਤਾਂ ਸਾਗਰ ਉਛਲ ਜਾਏਗਾ ਮੈਂ ਮੁਹੱਬਤ ਦੇ ਮੱਥੇ ਦੀ ਤਕਦੀਰ ਹਾਂ ਮੇਰੇ ਹਰ ਫਾਂਚ ਹਰ ਦਰਦ ਢਲ ਜਾਏਗਾ ਉਹ ਤਾਂ ਰਿਸਦੇ ਹੋਏ ਜ਼ਖਮ ਦਾ ਬਿਆਨ ਹੈ ਤੇਰਾ ਖੰਜਰ ਸੁਨੇਗਾ ਪਿਗਲ ਜਾਏਗਾ ਕਾਰਗਾਰ ਹੈ ਬੜਾ ਮੇਰੇ ਦਿਲ ਦਾ ਲਹੂ ਕਾਗਜ਼ਾਂ ਦਾ ਮੁਕੱਦਰ ਬਦਲ ਜਾਏਗਾ ਇਹ ਲਹੂ ਚੋਂ ਕਸ਼ੀਦੀ ਹੋਈ ਰੌਸ਼ਨੀ ਇਹਨੂੰ ਕਿਹੜਾ ਹਨੇਰਾ ਨਿਗਲ ਜਾਏਗਾ ਉਤ ਸਗਵੀ ਅਗਨ ਉਹਦਾ ਸਨਮਾਨ ਕੀ ਹਾਰ ਜਲ ਜਾਣਗੇ ਤਾਜ ਢਲ ਜਾਏਗਾ ਤੇਰੇ ਹੋਠਾਂ ਦੀ ਇਸ ਨੂੰ ਜੇ ਛੋ ਨਾ ਮਿਲੀ ਇਹ ਮੁਹੱਬਤ ਦਾ ਸਾਗਰ ਗੰਧਲ ਜਾਏਗਾ हाली सिखदा है सूला ते रखने कदम हौली हौली मुसाफिर संभल जाएगा जिंदगी जे तू आराम दी रही वक्त तेरे तो अगे निकल जाएगा जिंदगी जे तू आराम दी रही वक्त तेरे तो अगे निकल जाएगा धन्यवाद अगली गजल है ਹਨੇਰਿਆਂ ਚ ਚਿਰਾਗ ਮੇਰਾ ਤੇ ਤਪਦੀ ਸਹਰਾ ਚ ਆਬ ਤੂੰ ਹੈ ਹਨੇਰਿਆਂ ਚ ਚਿਰਾਗ ਮੇਰਾ ਤੇ ਤਪਦੀ ਸਹਰਾ ਚ ਆਬ ਤੂੰ ਹੈ ਕਿ ਬੇਸ਼ੁਮਾਰ ਸਵਾਲ ਮੇਰੀ ਤੇ ਇੱਕੋ ਇੱਕ ਜਵਾਬ ਤੂੰ ਹੈ ਮੈਂ ਜਿਸ ਦੀ ਖਾਤਰ ਅਨੇਕ ਰੁੱਤਾਂ ਦਾ ਜ਼ਹਿਰ ਪੀਤਾ ਤੇ ਖਾਰ ਮਿਦੇ ਮੈਂ ਜਿਸ ਨੂੰ ਮਰ ਮਰ ਕੇ ਪਾ ਲਿਆ ਹੈ ਉਹ ਸਭ ਤੋਂ ਸੋਹਣਾ ਗੁਲਾਬ ਤੂੰ ਹੈ ਮੁਹੱਬਤਾਂ ਦੇ ਨੇ ਹਰਫ਼ ਜਿਸ ਦੇ ਤੇ ਦਰਦ ਬੰਨੇ ਨੇ ਅਰਥ ਜਿਸ ਦੇ ਕਿ ਜਿਸ ਚ ਰੂਹ ਦਾ ਵੀ ਯੋਗ ਲਿਖਿਆ ਉਹ ਜ਼ਿੰਦਗੀ ਦੀ ਕਿਤਾਬ ਤੂੰ ਹੈ ਸੁਣੋ ਜੋਸ ਚੋਂ ਵੈਰਾਗ ਜਾਗੀ ਸੁਣੋ ਸੁਣੇ ਜੋਸ ਚੋਂ ਵੈਰਾਗ ਜਾਗੀ ਵਿਯੋਗ ਉਮੜੇ ਤੇ ਪਿਆਰ ਜਾਗੀ ਕਿ ਦਰਦ ਜਿਸ ਤੇ ਅਲਾਪ ਲੈਂਦਾ ਉਹ ਆਤਮਾ ਦੀ ਰਬਾਬ ਤੂੰ ਹੈ ਸੁਣੇ ਜੋਸ ਚੋਂ ਵੈਰਾਗ ਜਾਗੀ ਵਿਯੋਗ ਉਮੜੇ ਤੇ ਪਿਆਰ ਜਾਗੀ ਕਿ ਦਰਦ ਜਿਸ ਤੇ ਅਲਾਪ ਲੈਂਦਾ ਉਹ ਆਤਮਾ ਦੀ ਰਬਾਬ ਤੂੰ ਹੈ ਤੂੰ ਮੇਰੀ ਪਤ ਝੜ ਦੇ ਜ਼ਰਦ ਮੱਥੇ ਤੇ ਸਬਜ਼ ਸੂਹੀ ਲਕੀਰ ਕੋਈ ਤੂੰ ਮੇਰੀ ਪਤ ਝੜ ਦੇ ਜ਼ਰਦ ਮੱਥੇ ਤੇ ਸਬਜ਼ ਸੂਹੀ ਲਕੀਰ ਕੋਈ ਮੇਰੀ ਉਦਾਸੀ ਦਾ ਸ਼ੋਖ ਕੱਜਣ ਤੇ ਮੁਫਲਸੀ ਤੇ ਨਕਾਬ ਤੂੰ ਹੈ ਮੇਰੀ ਉਦਾਸੀ ਦਾ ਸ਼ੋਖ ਕੱਜਣ ਤੇ ਮੁਫਲਸੀ ਤੇ ਨਕਾਬ ਤੂੰ ਹੈ ਧੰਨਵਾਦ 58ਵੀਂ ਗਜ਼ਲ ਲੈ ਕੇ ਆਈ ਹੈ ਹਵਾ ਕੈਸੀ ਖਬਰ ਮੇਰੇ ਲਈ ਲੈ ਕੇ ਆਈ ਹੈ ਹਵਾ ਕੈਸੀ ਖਬਰ ਮੇਰੇ ਲਈ ਫੁੱਲ ਦੀ ਪੱਤੀ ਤੇ ਤਿਤਲੀ ਦਾ ਪਰ ਮੇਰੇ ਲਈ ਆਪਣੀ ਆਪਣੀ ਹیثیت ਅਨੁਸਾਰ ਫੁੱਲ ਪੱਤਾ ਜਾਂ ਖਾਰ ਤੋਹਫਾ ਲੈ ਕੇ ਆਇਆ ਹੈ ਹਰ ਇੱਕ ਬਸ਼ਰ ਮੇਰੇ ਲਈ ਬਾਰੀਆਂ ਬੂਹੇ ਵੀ ਜਦ ਤੋਂ ਰਲ ਗਏ ਕੰਧਾਂ ਦੇ ਨਾਲ ਸਾਜ਼ਿਸ਼ੀ ਜਾ ਹੋ ਗਿਆ ਮੇਰਾ ਹੀ ਕਰ ਮੇਰੇ ਲਈ ਜਿਸ ਤਰ੍ਹਾਂ ਬਸ ਮੈਂ ਹੀ ਹੋਵਾਂ ਉਸ ਦੀਆਂ ਰਾਹਾਂ ਦੀ ਰਾਤ ਲਿਸ਼ਕਦਾ ਹੈ ਉਸ ਦਾ ਖੰਜਰ ਇਸ ਕਦਰ ਮੇਰੇ ਲਈ ਹਰ ਸੁਬਾ ਕਿਰਚਾਂ ਨ ਅੱਖਾਂ ਮੇਰੀਆਂ ਵਿੱਚ ਚੁੱਭਦੀਆਂ ਹਰ ਸੁਬਾ ਕਿਰਚਾਨੀ ਅੱਖਾਂ ਮੇਰੀਆਂ ਵਿੱਚ ਚੁੱਭਦੀਆਂ ਸੁਪਨਿਆਂ ਵਿੱਚ ਉਸਰਦਾ ਸ਼ੀਸ਼ੇ ਦਾ ਘਰ ਮੇਰੇ ਲਈ ਸੈਸਰਾਂ ਦੀਵੇ ਜਗਣ ਉਸ ਵਕਤ ਮੇਰੇ ਨੇਹਰ ਵਿੱਚ ਸੈਸਰਾਂ ਦੀਵੇ ਜਗਣ ਉਸ ਵਕਤ ਮੇਰੇ ਨੇਹਰ ਵਿੱਚ ਉੱਠਦੀ ਹੈ ਜਦ ਕਦੇ ਤੇਰੀ ਨਜ਼ਰ ਮੇਰੇ ਲਈ ਮੈਂ ਹੀ دیਵਾਂ ਦੀ ਚੁਣੌਤੀ ਇਸ ਦੇ ਖੂਨੀ ਭਵਰ ਨੂੰ ਮੈਂ ਹੀ ਦੇਵਾਂਗੀ ਚੁਣੌਤੀ ਇਸ ਦੇ ਖੂਨੀ ਭਵਰ ਨੂੰ ਸੋਹਣਿਆ ਤੂੰ ਅੱਗ ਦਾ ਦਰਿਆ ਨਾ ਤਰ ਮੇਰੇ ਲਈ ਆ ਗਈ ਆਖਰ ਨੂੰ ਤੀਰਾਂ ਨੇਜ਼ਿਆਂ ਚੁਲੰਗ ਕੇ ਆ ਗਈ ਆਖਰ ਨੂੰ ਤੀਰਾਂ ਨੇਜ਼ਿਆਂ ਚੁਲੰਗ ਕੇ ਇਹ ਮੁਹੱਬਤ ਦੀ ਭਰੀ ਹੋਈ ਨਜ਼ਰ ਮੇਰੇ ਲਈ ਭੁੱਲ ਹੋ ਗਈ ਚੰਨ ਕਹਿ ਦਿੱਤਾ ਮੈਂ ਤੇਰੇ ਹੁਸਨ ਨੂੰ ਭੁੱਲ ਹੋ ਗਈ ਚੰਨ ਕਹਿ ਦਿੱਤਾ ਮੈਂ ਤੇਰੇ ਹੁਸਨ ਨੂੰ ਮਾਫ ਕਰ ਅਸਮਾਨ ਤੋਂ ਹੇਠਾਂ ਉਤਰ ਮੇਰੇ ਲਈ ਮਾਫ ਕਰ ਅਸਮਾਨ ਤੋਂ ਹੇਠਾਂ ਉਤਰ ਮੇਰੇ ਲਈ ਧੰਨਵਾਦ ਮੁਰਸ਼ਿਦ ਨਾਮਾ ਮੁਹੱਬਤ ਵੇਦਨਾ ਨੇਕੀ ਹਲੀਮੀ ਤੇ ਵਫਾ ਪਾਤਰ ਮਹੱਬਤ ਉਵੇਦਨਾ ਨੇਕੀ ਹਲੀਮੀ ਤੇ ਵਫਾ ਪਾਤਰ ਮਿਲਾ ਕੇ ਪੰਜ ਤਤ ਇੱਕ ਸਾਰ ਰੱਬ ਨੇ ਸਿਰਜਿਆ ਪਾਤਰ ਸਮੇਂ ਦੇ ਗੰਧਲੇ ਪਾਣੀ ਤੇ ਉਹ ਤਰਿਆ ਫੁੱਲਾਂ ਫੁੱਲ ਦੇ ਵਾਂਗੂ ਸਮੇਂ ਦੇ ਗੰਧਲੇ ਪਾਣੀ ਤੇ ਉਹ ਤਰਿਆ ਫੁੱਲ ਦੇ ਵਾਂਗੂ ਸਮੇਂ ਦੇ ਸ਼ੋਰ ਚੋਂ ਇੱਕ ਤਰਜ਼ ਬਣ ਕੇ ਉੱਭਰਿਆ ਪਾਤਰ ਟਿਕੇ ਹੋਏ ਪਾਣੀਆਂ ਵਰਗਾ ਰਹੱਸਪੂਰਨ ਤੇ ਗਹਿਰਾ ਟਿਕੇ ਹੋਏ ਪਾਣੀਆਂ ਵਰਗਾ ਰਹੱਸਪੂਰਨ ਅਤੇ ਗਹਿਰਾ ਹੈ ਚਿੰਤਨ ਦਾ ਸਮੁੰਦਰ ਤੇ ਤਰਨਨ ਦੀ ਹਵਾ ਪਾਤਰ ਕਿਸੇ ਲਈ ਪੋੜ ਕਿਸੇ ਲਈ ਛਾਂ ਕਿਸੇ ਲਈ ਨੀਰ ਬਣ ਜਾਵੇ ਕਿਸੇ ਦਾ ਰਹਿਨੁਮਾ ਬਣਿਆ ਕਿਸੇ ਦੀ ਆਸਥਾ ਪਤਰ ਉਹ ਕੋਮਲ ਮਨ ਹੈ ਤਾਂਹੀ ਹਰ ਕਿਸੇ ਨੂੰ ਆਪਣਾ ਲੱਗੇ ਉਹ ਰੋਸ਼ਨ ਰੂਹ ਹੈ ਤਾਂਹੀ ਨੇਰਿਆਂ ਵਿੱਚ ਡਗ ਰਿਹਾ ਪਤਰ ਉਹਦੇ ਲਫ਼ਜ਼ਾਂ 'ਚ ਉਹ ਲੱਜ਼ਤ ਉਹਦੇ ਬੋਲਾਂ ਦਾ ਉਹ ਲਹਿਜਾ ਹਵਾ 사 ਰੂਕ ਕੇ ਸੁਣਦੀ ਜਦੋਂ ਕੁਝ ਆਖ ਦਾ ਪਾਤਰ ਖਿੜੇ ਗੁੰਚੇ ਜਗੇ ਦੀਵੇ ਤਰੰਗਿਤ ਹੋ ਗਏ ਪਾਣੀ ਇਹ ਅਨਹਦ ਨਾਦ ਵੱਜਦਾ ਹੈ ਜਾਂ ਕਿਧਰੇ ਗਾ ਰਹਾ ਪਾਤਰ ਉਹਦਾ ਬਿਰਖਾਂ ਨੂੰ ਸਜਦਾ ਹੈ ਉਹ ਸਾਜ਼ਾਂ ਦਾ ਹੈ ਸ਼ੈਦਾਈ ਉਦਾ ਬਿਰਖਾਂ ਨੂੰ ਸਜਦਾ ਹੈ ਉਹ ਸਾਜ਼ਾਂ ਦਾ ਹੈ ਸ਼ੈਦਾਈ ਕਿਸੇ ਕੁਰਸੀ ਦੇ ਮੂਰੇ ਵੇਖਿਆ ਨਾ ਝੁਕ ਰਿਹਾ ਪਾਤਰ ਕਦੇ ਵੇੜੇ ਦਾ ਬੂਟਾ ਹੈ ਗਿਆ ਦਾ ਰੁੱਖ ਕਦੇ ਜਾਪੀ ਸ਼ਨਾਖਤ ਹੈ ਉਸ ਸਹਰਾ ਦੀ ਤੇ ਪਾਣੀ ਦਾ ਪਤਾ ਪਾਤਰ ਕਿਸੇ ਜੋਗੀ ਦੀ ਧੂਣੀ ਹੈ ਕਿਸੇ ਕੁਟਿਆ ਦਾ ਦੀਵਾ ਹੈ ਕਿਸੇ ਰਾਂਝੇ ਦੀ ਵੰਝਲੀ ਹੈ ਤੇ ਹੋ ਕੇ ਦੀ ਕਥਾ ਪਾਤਰ ਕਦੇ ਉੱਤਪ ਰਹੀ ਸਹਰਾ ਤੇ ਕਣੀਆਂ ਦੀ ਇਬਾਰਤ ਹੈ ਕਦੇ ਤੁਖ ਦੇ ਹੋਏ ਜੰਗਲ ਦਾ ਲੱਗੇ ਤਰਜੁਮਾ ਪਾਤਰ ਕਹੇ ਹਰ ਰੁਖ ਮੇਰੇ ਦੁੱਖ ਦਾ ਨਗਮਾ ਬਣਾ ਪਿਆਰੇ ਕਹੇ ਹਰ ਰੁਖ ਮੇਰੇ ਦੁੱਖ ਦਾ ਨਗਮਾ ਬਣਾ ਪਿਆਰੇ ਕਹੇ ਹਰਵੀਲ ਮੈਨੂੰ ਆਪਣੇ ਗਲ ਨਾਲ ਲਾ ਪਾਤਰ ਪੜੇ ਜੋ ਵੀ ਇਹੀ ਅੱਖੇ ਇਹ ਮੇਰੇ ਦੁੱਖ ਦਾ ਚਿਹਰਾ ਹੈ ਡੁੱਬੋ ਕੇ ਖੂਨ ਵਿੱਚ ਕਾਨੀ ਜੋ ਅੱਖਰ ਲਿਖ ਰਿਹਾ ਪਾਤਰ ਸਮੇ ਦੇ ਪੰਨਿਆਂ ਤੇ ਜਗ ਰਿਹਾ ਸਿਰ ਤਾਜ ਹਸਤਾ ਅੱਖਰ ਜ਼ਖੀਰਾ ਜਜ਼ਬਿਆਂ ਦਾ ਹੈ ਖਿਆਲਾਂ ਦੀ ਕਟਾ ਪਤਰ ਹਵਾ ਵਿੱਚ ਹਰਫ਼ ਲਿਖਦਾ ਹੈ ਸੁਲਗਦਾ ਹੈ ਹਨੇਰੇ ਵਿੱਚ ਕੋਈ ਦਰਗਾ ਹੈ ਲਫ਼ਜ਼ਾਂ ਦੀ ਤੇ ਬਿਰਖਾਂ ਦੀ ਦੁਆ ਪਤਰ ਉਦੀ ਕਵਿਤਾ ਚੋਂ ਉਸਦੀ ਆਤਮਾ ਦੇ ਨਕਸ਼ ਦਿਸਦੇ ਨੇ ਉਦੀ ਕਵਿਤਾ ਚੋਂ ਉਸਦੀ ਆਤਮਾ ਦੇ ਨਕਸ਼ ਦਿਸਦੇ ਨੇ ਕਿ ਜਿਸ ਨੇ ਭਾਲਿਆ ਕਵਿਤਾ ਚੋਂ ਉਸ ਨੂੰ ਮਿਲ ਗਿਆ ਪਾਤਰ ਕਿ ਜਿਸ ਨੇ ਭਾਲਿਆ ਕਵਿਤਾ ਚੋਂ ਉਸ ਨੂੰ ਮਿਲ ਗਿਆ ਪਾਤਰ ਤਨਵਤ ਅਕੇਲਾ ਸ਼ੇਰ ਹੈ ਖੁਦਾ ਦਾ ਗੀਤ ਸੀ ਉਹ ਨਹੀਂ ਹਰਫਾਂ ਵਿੱਚ ਉਤਰਨਾ ਸੀ ਖੁਦਾ ਦਾ ਗੀਤ ਸੀ ਉਹ ਉਸ ਨੇ ਹਰਫਾਂ ਵਿੱਚ ਉਤਰਨਾ ਸੀ ਮੈਂ ਕੋਰੇ ਵਰਕ ਵਾਂਗੂੰ ਜ਼ਿੰਦਗੀ ਆਪਣੀ ਵਿਛਾ ਦਿੱਤੀ ਮੈਂ ਕੋਰੇ ਵਰਕ ਵਾਂਗੂੰ ਜ਼ਿੰਦਗੀ ਆਪਣੀ ਵਿਛਾ ਦਿੱਤੀ ਧੰਨਵਾਦ